जस टीवी देख रहे हो तुसीं, मैं केपी सिंह तुहाड़ा स्वागत करता हां। 550वें प्रकाश पुरब दे लई 4 हफ्तियां तों घट समां बाकी रह गया हैगा ते इस बाकी रहिंदे समें दे विच करतारपुर दे लांघे दे ज़रिए जिहड़े दर्शन होणे गुरु घर दे, उह किवें होणगे? इस नाल संगत दुविधा विच है की है, क्योंकि ऑनलाइन जे अप्लाई करना हैगा उस दे लई 30 दिन का समा घट्टो घट रख्या गया हैगा ते 30 दिन का समा जे देखिए हैगे तां हुण 30 दिन तों घट वक्त रह गया हैगा। ऑनलाइन पोर्टल कदों बनेगा, सवाल यह भी बरकरार हैगा। जिहड़ा ड्राफ्ट है पाकिस्तान वालों भेजा गया हैगा उस ते आखिरी मोहर कदों लगेगी, उद्घाटन की तरीक कि होगी? बहुत सारिया इहो जिहियां उलझना है ते आम संगत है जिहड़ी उह इह सवाल करती पई है की है, तो उस सवाल को असी इस मंच से रख रहे हैं किवें होणगे करतारपुर के दर्शन। अब बहस क्यों कर रहे हैं तो दसीए, करतारपुर लांघा के दर्शन अज बहस इसलिए कर रहे हैं करतारपुर लांघे के उद्घाटन और गुरु घर के दर्शन मुतलक दुविधा च संगत। भारत के प्रधानमंत्री मोदी ने कुरुक्षेत्र में कहा हुण पूरा होने वाला करतारपुर लांघा, पर तरीक उन्होंने नहीं दसी, तो क्योंकि उन्होंने जोड़े मंत्री है कि मंत्रालय है कि वो तरीक दसनगे। केंद्रीय मंत्री हरसिमरत बादल ने दावा किया कि 8 नवंबर में PM मोदी उद्घाटन करे। पाकिस्तानी मंत्री शेख रशीद का दावा आया, यह नवा दावा हैगा भारत वालों तरीक ऐलाने जाने बाद हरसिमरत बादल ने दावा किया। उस तो बाद शेख रशीद अहमद का दावा है कि 6 तो 8 तरीक के दौरान PM इमरान खान उद्घाटन कर सकते हैं कि है। पाकिस्तान ने भारत भेज दिता लांघे का अंतिम खरड़ा, $20 लिया जाएगा यात्रा सेवा खर्च, यानी कि सर्विस फीस है जी उस पाकिस्तान जोड़ा वो कायम हैगा। भारत पाकिस्तान की सरकार लगातार निर्माण कार्यों पर नज़र रख रही है कि किस तरीके निर्माण कार्य चल रहा, उच्च पदरी बैठक भी हो रही हैं। गुरपुरब 4 हफ्ते तो घट समा बाकी है, पर संगत को लांघे की पूरी प्रक्रिया बारे अजे तक नहीं पता, जाना किवें, आना किवें है, देना की है उत्थे, तो लैना की है। बहुत सारे सवाल यहोजे है जोड़े आम संगत के मन में उठते पे है। $20 सर्विस फीस से रेट का बरकरार हैगा। ऑनलाइन पोर्टल जल्द शुरू करने के दावे किए गए थे। इस अलावा ई परमिट और विशेष पासपोर्ट सेवा केंद्र स्थापित करने के सुझाव दिए गए थे। भारतीय करंसी श्रद्धालुओं को 10,000 रुपया जोड़ा वो घट्टो घट लिजाने की मांग की गई थी कैप्टन अमरिंदर सिंह वालों। यहोजे बहुत सारे सवाल है जोड़े आम संगत के मन में है। तो मोदी साहब की कह रहे हैं भारत के प्रधानमंत्री से, उधर शेख रशीद अहमद जो पाकिस्तान के रेल मंत्री है वो की कह रहे हैं, ताज़ा बयान दोनों से वो सुन लिए पहले। मुझे खुशी है कि गुरुस्थान को जोड़ने वाला करतारपुर कॉरिडोर भी अब पूर्ण होने वाला है। 7 दशक पहले जो राजनीतिक और रणनीतिक चूक हुई थी उसको थोड़ा बहुत सुधारने का सौभाग्य हमें मिला है। हमारी पूरी कोशिश है कि ये नवंबर के शुरुआत में ही ये मुकम्मल हो जाए, लेकिन ऐसा दिखाई देता है कि इसमें काफी काम है और इसको हम जल्द से जल्द मुकम्मल करेंगे। और मौजूदा हुकूमत ने और खास तौर पर जनाब जनरल कमर बाजवा साहब ने बहुत ज़बरदस्त एक सिखों के साथ अपना तल्लक का नाता जोड़ा है करतारपुर तक, और प्राइम मिनिस्टर खुद जा रहे हैं करतारपुर इमरान खान साहब राहदारी का इफ्तिताह करने के लिए गालबन 6 और 8 के दरमियान। इस डिबेट के बड़ा सवाल एक पूछा जाएगा, करतारपुर लांघे जरिए दर्शन लोच की संगत को दुविधा च किसने पाया? इस संगत की गल करनी है, बहुत सियासत की गल होगी, इस सवाल से बहस करांगे। पहला साडा मौजूद है उन्होंने तारफ करा रहा है विक्रमजीत सिंह, सीनियर पत्रकार ने, सीनियर जर्नलिस्ट ने। विक्रमजीत सिंह जो करतारपुर लांघे डिबेट होंगी है विक्रमजीत सिंह अक्सर साडे स्टूडियो में मौजूद होंगे है। विक्रमजीत एक बार फिर थोड़ा स्वागत करता। हरजीत सिंह गरेवाल भारतीय जनता पार्टी के बुलाए हैं, तो केंद्र सरकार की सोचती हैगी है, भारतीय जनता पार्टी की सोचती हैगी लांघे बारे इन्होंने समझने की कोशिश करेंगे। गरेवाल साहब थोड़ा बहुत स्वागत है। अर्शदीप सिंह कलेर श्रोमणी अकाली बुला रहे हैं, कलेर साहब यूथ आगू ने, तो समझ की कोशिश करा कि जो यूथ न सवाल करती हैगी संगत असी जाना किमें है, तो फिर यह जवाब की देने श्रोमणी अकाली दल के बुला रहे हैं। कलेर साहब थोड़ा बहुत स्वागत है। हरदीप सिंह श्रोमणी गुरुद्वारा प्रबंधक कमेटी आजाद तौर पर मैंबर ने, यह हरदीप सिंह जी इन्हों पता है कि प्रक्रिया की होंगी, अक्सर विदेशों में जाते रहे तो कई जत्थों में भी ये गए है, पर हुण जत्थे की बजाय जिहड़ा इंडिविजुअल जाना है निजी तौर पर जाना है उस संगत को पता ही नहीं है जाना किमें है। हरदीप सिंह समझने की कोशिश करा उस संगत की दुविधा किमें दूर हो। हरदीप सिंह जी थोड़ा बहुत स्वागत है। सब तो पहला स्वागत गरेवाल साहब तुहानू करना चाहूँगा। गरेवाल साहब ये तरीक नहीं असी दस पा रहे ना असी ऑनलाइन पोर्टल शुरू कर पा रहे हैं, असी दुविधा च क्यों पाया है संगत को? नहीं इदा कह भी जी संगत को दुविधा च नहीं पाया, पाकिस्तान की तरफों जो रिस्पोंस आ रहे हैं उन्हों का कई चीज़ा ऐसा ने जो साड़ी सरकार नहीं चाहती हैगी, जिस तरह $20 का वो खर्च हैगा
ਤੇ ਉਹ ਫਾਈਨਲ ਹੋਏਗਾ ਤਦੀ ਤਾਂ ਇਹ ਦੋਨਾਂ ਧਿਰਾਂ ਦੀ ਤਰਫੋਂ ਚਾਲੂ ਹੋਣਾ। ਨਹੀਂ $20 ਦਾ ਕੀ ਤੁਹਾਨੂੰ ਕੀ ਹੈਗਾ $20 ਤੇ? ਨਹੀਂ ਜੇ $20 ਉਹ ਫੀਸ ਮੰਗਦੇ ਪਏ, ਅੜਿੱਕਾ ਹੈ ਕੀ ਹੈ $20 ਤੇ? ਨਹੀਂ ਅੜਿੱਕਾ ਦੇਖੋ, ਗੱਲ ਇਹ ਹੈ ਕਿ ਕਈ ਐਸੇ ਵੀ ਸਰਕਾਰ ਨੂੰ ਅੜਿੱਕਾ, ਲੀਡਰਾਂ ਨੂੰ ਅੜਿੱਕਾ ਜਾਂ ਸੰਗਤ ਨੂੰ ਅੜਿੱਕਾ, ਪਹਿਲਾਂ ਤਾਂ ਆਪਾਂ ਇਹ ਚੀਜ਼ ਸਾਫ਼ ਕਰ ਲਈਏ, ਫਿਰ ਆਪਾਂ ਅੱਗੇ ਤੁਰੀਏ। ਸੰਗਤ ਲਈ ਵੀ ਅੜਿੱਕਾ ਹੈਗਾ ਤੇ ਜਿਹੜਾ ਸਰਕਾਰ ਲਈ ਵੀ ਹੈਗਾ। ਯਾਨੀ ਕਿ ਤੁਸੀਂ ਕਹਿੰਦੇ ਆਸਥਾ ਦਾ ਕੰਮ ਆ, ਕੋਈ ਪੈਸਾ ਨਹੀਂ ਲੱਗਣਾ ਚਾਹੀਦਾ ਗਾ? ਨਹੀਂ, ਉਹਦੇ 'ਤੇ ਉਹਨਾਂ ਦਾ ਪੈਸਾ ਸੰਗਤ ਦਾ ਨਹੀਂ ਲੱਗਣਾ ਚਾਹੀਦਾ, ਕਿਉਂਕਿ ਸਿੱਖੀ ਦੇ ਸਿਧਾਂਤ ਵੀ ਇੱਦਾਂ ਦੇ ਹੀ ਆ। ਅਤੇ ਸਿੱਖੀ ਸਿਧਾਂਤ ਇਹ ਵੀ ਕਹਿੰਦੇ ਆ ਵੀ ਅਸੀਂ ਕਿਸੇ ਦਰਬਾਰ ਸਾਹਿਬ ਦਰਸ਼ਨ ਕਰਨ ਜਾਂਦੇ ਹਾਂ ਅਤੇ ਰਸਤੇ ਟੋਲ ਵੀ ਨਹੀਂ ਆਉਣਾ ਚਾਹੀਦਾ, ਫਿਰ ਸਿੱਖੀ ਸਿਧਾਂਤ ਇਹ ਵੀ ਕਹਿੰਦੇ ਆ ਟੋਲ ਵੀ ਬੰਦ ਕਰੋ, ਟੋਲ ਫੀਸ ਕਿਉਂ ਲੈਂਦੇ ਤੁਸੀਂ? ਬਿਲਕੁਲ ਠੀਕ, ਉਹ ਬੰਦ ਕਰੋ ਤੁਸੀਂ। ਠੀਕ ਕਹਿ ਰਹੇ ਹੋ ਤੁਸੀਂ ਜਿਹੜੀਆਂ ਵੀ ਗੱਲਾਂ ਕਹਿ ਰਹੇ ਹੋ, ਪਰ ਇਸ ਵੇਲੇ ਪਾਕਿਸਤਾਨ ਨਾਲ ਗੱਲ ਚੱਲ ਰਹੀ ਆ, ਦੋਨਾਂ ਦੀ ਜਿਹੜਾ ਵਿਦੇਸ਼ ਮੰਤਰਾਲੇ ਆ ਉਹਨਾਂ ਨੇ ਗੱਲ ਨੂੰ ਫਾਈਨਲ ਕਰਨਾ ਔਰ ਉਹ ਹੋ ਜਾਣੀ ਆ ਦੋਨੋਂ ਤਰਫੋਂ ਹੀ ਲੱਗਦਾ ਕਿ $20 ਦੀ ਫੀਸ ਦਾ ਅੜਿੱਕਾ, ਉਹ ਵੀ ਅੜਿੱਕਾ ਇੱਕ ਤੋਂ ਹੋਰ ਅੜਿੱਕੇ ਆ, ਉਹ ਦੂਰ ਹੋ ਜਾਣੇ ਆ ਸਾਰੇ। ਇੱਕ ਵੀਜ਼ੇ ਦੀ ਪ੍ਰਕਿਰਿਆ ਦਾ ਹੈਗਾ, ਉਹ ਹੁੰਦਾ ਹੀ ਆ ਹਰ ਕੰਟਰੀ ਦਾ, ਪਰ ਉਹ ਕੋਈ ਬਹੁਤ ਉੱਥੋਂ ਦੂਰ ਨਹੀਂ ਜਾਣਾ। ਇਹ ਤਾਂ ਵੀਜ਼ਾ ਫ੍ਰੀ ਆ? ਨਹੀਂ ਨਹੀਂ, ਵੀਜ਼ਾ ਤਾਂ ਫ੍ਰੀ ਆ, ਪਰ ਉਹ ਕਹਿੰਦੇ ਆ ਕਿ ਇਹ ਸਾਡੇ ਕੋਲ ਸੂਚੀ ਲਿਸਟ ਜਿਹੜੀ ਆ ਪਹਿਲਾਂ ਆਉਣੀ ਚਾਹੀਦੀ ਆ, 10 ਦਿਨ ਪਹਿਲਾਂ ਮੰਗੀ। ਹਾਂ, ਉਸ ਤੋਂ ਬਾਅਦ ਅਸੀਂ ਕਲੀਅਰੈਂਸ ਦੇਵਾਂਗੇ। ਇਹ ਵੀ ਅੜਿੱਕਾ। ਅਰਸ਼ਦ ਸਿੰਘ ਕਲੀਅਰ, ਦੁਬਦਾ 'ਚ ਕੌਣ ਹੈਗਾ? ਤੁਸੀਂ ਤਾਂ ਨਹੀਂ ਦੁਬਦਾ 'ਚ। ਕੇ ਪੀ ਜੀ 'ਚ ਇੱਕ ਗੱਲ ਇਹ ਸਮਝਣ ਵਾਲੀ ਹੈ ਕਿ ਇਹ ਲਾਂਘਾ ਅਸੀਂ ਪਾਕਿਸਤਾਨ ਜਾਣਾ, ਇਹ ਪਾਕਿਸਤਾਨ ਨੇ ਉੱਥੇ ਖੋਲ੍ਹਣਾ ਲਾਂਘਾ ਤਾਂ ਅਸੀਂ ਪਾਕਿਸਤਾਨ ਦਰਸ਼ਨ ਕਰਨ ਜਾਣਾ, ਇਸ ਲਈ ਸ਼ਰਤਾਂ ਇਹ ਉੱਧਰੋਂ ਉਹ ਰੱਖ ਕੇ ਭੇਜ ਰਹੇ ਨੇ। ਹੁਣੀ ਜਿਵੇਂ ਗਰੇਵਾਲ ਸਾਹਿਬ ਨੇ ਵੀ ਕਿਹਾ, ਤੁਸੀਂ ਵੀ ਕਿਹਾ ਕਿ $20 ਦਾ ਕੋਈ ਅੜਿੱਕਾ ਨਹੀਂ ਹੋਣਾ ਚਾਹੀਦਾ। ਕੇ ਪੀ ਜੀ $20 $1420 ਬਣ ਜਾਂਦਾ। ਹੁਣ ਅਗਰ ਤੁਸੀਂ ਇਹਨੂੰ ਜੋਗ੍ਰਾਫਿਕਲੀ ਵੀ ਸਮਝੋ ਕਿ ਤਾਂ ਲਾਂਘਾ ਹੈਗਾ, ਇਹ ਚਾਰੇ ਪਾਸੇ ਫੈਂਸਿੰਗ ਹੈ ਇਹਦੇ, ਕੋਈ ਬੰਦਾ ਇੱਧਰੋਂ ਦਰਸ਼ਨ ਕਰੂਗਾ, ਦਰਸ਼ਨ ਕਰਕੇ ਵਾਪਸ ਆ ਜਾਣਾ, ਉਹਨੇ ਪਾਕਿਸਤਾਨ ਦੇ ਵਿੱਚ ਐਂਟਰ ਨਹੀਂ ਕਰਨਾ। ਦੂਜੇ ਪਾਸੇ ਜਿਹੜੀ ਵਾਹਗਾ ਬਾਰਡਰ 'ਤੇ ਐਂਟਰੀ ਆ, ਉੱਥੇ ਤੁਸੀਂ ₹150 'ਚ ਦੇ ਰਹੇ ਹੋ। ਸੋ ਇਹਨੂੰ ਜੇ ਤੁਸੀਂ ਵੈਸੇ ਦੇਖੋ, ਮੈਨੂੰ ਲੱਗਦਾ ਸਿੱਖ ਦੇ ਵਰਲਡ ਦੇ ਇਤਿਹਾਸ 'ਚ ਪਹਿਲੀ ਵਾਰ ਹੋਣਾ ਕਿ ਕਿਸੇ ਗੁਰੂ ਘਰ ਦੇ ਬਾਹਰ ਕਿਸੇ ਨੇ ਟਿਕਟ ਰੱਖਤੀ ਕਿ ਬਾਈ ਤੂੰ ਆਪਣੇ ਗੁਰੂ ਦੇ ਦਰਸ਼ਨ ਕਰਨੇ ਨੇ, ₹1420 ਤੂੰ ਇਕੱਲਾ ਬੰਦਾ ਦੇਏਗਾ। ਮੈਂ ਇਹ ਗੱਲ ਮੰਨਦਾ ਕਿ ਠੀਕ ਹੈ, ਆਪਾਂ ਇਸ ਨੂੰ ਮਿਸ ਇੰਟਰਪ੍ਰੇਟ ਨਹੀਂ ਕਰ ਰਹੇ। ਕਿਉਂ ਮਿਸ ਇੰਟਰਪ੍ਰੇਟ ਕਰ ਰਹੇ ਹੋ ਕੇਪੀ ਜੀ? ਤੁਸੀਂ ਟਿਕਟ ਕਿਉਂ ਕਹਿ ਰਹੇ ਹੋ? ਮੈਨੂੰ ਲੱਗਦਾ ਟਿਕਟ ਕਹਿ ਕੇ ਸ਼ਾਇਦ ਅਸੀਂ ਮਿਸ ਇੰਟਰਪ੍ਰੇਟ ਕਰ ਰਹੇ ਹਾਂ ਇਸ ਗੱਲ। ਤੁਸੀਂ ਦੱਸੋ ਫਿਰ ਕੇਪੀ ਜੀ, ਟਿਕਟ ਹੈ? ਬਿਲਕੁਲ ਟਿਕਟ ਹੈ ਕੇਪੀ ਜੀ, ਉਹ ਕਹਿੰਦੇ ਕਿ ਸਾਡੀ ਮੇਨਟੇਨੈਂਸ ਹੈ ਇਸ ਲਾਂਘੇ ਤੇ, ਇਹ ਮੇਨਟੇਨੈਂਸ ਹੈ, ਫਿਰ ਟਿਕਟ ਹੀ ਹੈ ਕੇਪੀ ਜੀ, ਇਹ ਮੇਨਟੇਨੈਂਸ ਹੀ ਮੰਗ ਰਹੇ ਨੇ ਉਹ ਪਾਕਿਸਤਾਨ। ਠੀਕ, ਹਰਦੀਪ ਸਿੰਘ ਜੀ, ਤੁਸੀਂ ਇਸ ਨੂੰ ਟਿਕਟ ਮੰਨੋਗੇ? ਦੇਖੋ, ਟਿਕਟ ਮੰਨੀਏ ਜਾਂ ਕਿਵੇਂ ਵੀ ਮੰਨੀਏ, ਲੇਕਿਨ ਗੱਲ ਹੈ ਕਿ ਜੇ ਹੋਰ ਇਸ ਨੂੰ ਈਜ਼ੀ ਕੀਤਾ ਜਾਂਦਾ ਤਾਂ ਹੋਰ ਚੰਗੀ ਗੱਲ ਸੀ, ਪਰ ਫਿਰ ਵੀ ਮੈਂ ਕਹਾਂ ਕਿ ਬਹੁਤ ਵੱਡੀ ਇਸ਼ੂ ਨਹੀਂ ਹੈ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਥਾਂ ਥਾਂ ਜੇ ਅੰਮ੍ਰਿਤਸਰ ਜਾਣਾ ਹੈ ਤਾਂ ਮੇਰਾ ਖਿਆਲ ਚੰਡੀਗੜ੍ਹੋਂ ਤੁਰੀਏ ਅਤੇ 6 ਟੋਲ ਆ ਜਾਂਦੇ ਨੇ, ਅਤੇ ਬਲਕਿ ਕਈ ਇਹੋ ਜਿਹੇ ਅਨੰਦਪੁਰ ਸਾਹਿਬ ਨੂੰ ਜਾਂਦੇ ਹਾਂ, ਫਿਰ ਆਪਾਂ ਟੋਲਸ 'ਤੇ ਹੈਗੇ ਹਾਂ, ਫਿਰ ਅਨੰਦਪੁਰ ਸਾਹਿਬ ਚਲੇ ਜਾਈਏ ਜੇ ਖਾਲਸਾ ਵਿਰਾਸਤ ਉਹ ਬਣਾਇਆ, ਉੱਥੇ ਆਪਾਂ ਬਕਾਇਦਾ ਟਿਕਟ ਦੇ ਰੂਪ ਵਿੱਚ ਹੀ ਲੈਂਦੇ ਪਏ ਹਾਂ। ਹੁਣ ਦੇਖੋ, ਚੰਗਾ ਹੁੰਦਾ ਜੇ ਪਾਕਿਸਤਾਨ ਹੋਰ ਇਸ ਨੂੰ ਈਜ਼ੀ ਕਰਦਾ, ਇਹਦੇ ਐਡਾ 1400-1500 ਖਰਚ ਵੀ ਨਾ ਹੁੰਦਾ, ਲਿਮਿਟਿਡ ਹੋਰ ਹੁੰਦਾ ਉਹਨਾਂ ਦੀਆਂ ਜਿਹੜੀਆਂ ਨੇ ਸਰਵਿਸਿਜ਼। ਬਿਕੋਜ਼ ਠੀਕ ਹੈ ਗੱਲ ਕਿ ਵੀਜ਼ਾ ਦੀ ਜਿਹੜੀ ਫੀ ਹੈਗੀ ਹੈ ਉਹ ਬੜੀ ਲਿਮਿਟਿਡ ਹੈਗੀ ਹੈ। ਰੈਗੂਲਰ ਰੂਟੀਨ 'ਚ ਜਦੋਂ ਅਸੀਂ ਪਾਕਿਸਤਾਨ ਦੇ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਨ ਲਈ ਜਾਂਦੇ ਨੇ ਜਾਂ ਅਦਰਵਾਈਜ਼ ਲੋਕ ਜਾਂਦੇ ਨੇ, ਉਹ ਫੀਸ ਕਾਫੀ ਘੱਟ ਹੈ, ਇਹ ਫੀਸ ਜ਼ਿਆਦਾ ਹੈ। ਜੇ ਇਹ ਪਾਕਿਸਤਾਨ ਇਸ ਨੂੰ ਆਪਣਾ ਘਟਾਵੇ ਤਾਂ ਇਹ ਸਿੱਖ ਸੰਗਤਾਂ ਲਈ ਚੰਗਾ ਹੋਏਗਾ, ਪਰ ਇਸ ਦੇ ਉੱਤੇ ਰਾਜਨੀਤੀ ਇਕੱਲੀ ਕਰਨੀ, ਇਕੱਲਾ ਇਸ ਨੂੰ ਇਸ਼ੂ ਬਣਾ ਕੇ, ਐਕਚੁਅਲੀ ਕੀ ਹੈ, ਮੈਨੂੰ ਤਾਂ ਇਉਂ ਲੱਗਦਾ ਕਿ ਸਿੱਖ ਅਫੇਅਰਸ ਨੇ ਅਤੇ ਸਿੱਖ ਕਮਿਊਨਿਟੀ ਹੈ ਉਹ ਪੋਲੀਟੀਸ਼ੀਅਨ ਨੇ ਫੁੱਟਬਾਲ ਬਣਾ ਲਿੱਤੀ ਹੈ, ਉਹ ਇੱਧਰੋਂ ਕਿੱਕ ਮਾਰਦੇ ਨੇ, ਮੀਨਸ ਦੇ ਆਰ ਜਸਟ ਥੋੜ੍ਹਾ ਐਡ ਆਨ ਕਰਦਾ, ਜਸਟ ਦੇ ਆਰ ਐਡ ਆਨ ਕਰਦਾ, ਜਿਨ੍ਹਾਂ ਲੀਡਰਾਂ ਨੂੰ ਇਤਰਾਜ਼ ਹੈਗਾ ਉਹਨਾਂ ਸ਼ਾਇਦ ਸੰਗਤ ਨੂੰ ਇਤਰਾਜ਼ ਨਹੀਂ ਹੈਗਾ, ਮੇਰਾ ਖਿਆਲ ਸ਼ਾਇਦ ਨਾ ਹੋਵੇ। ਮਤਲਬ ਮੈਂ ਇਹ ਰਿਕੁਐਸਟ ਕਰਦਾ ਸਾਰੀ ਪੋਲੀਟੀਕਲ ਪਾਰਟੀਜ਼ ਨੂੰ, ਕਾਇੰਡਲੀ ਸਿੱਖ ਇਮੋਸ਼ਨਸ ਨੂੰ ਆਪਣੀ ਪੋਲੀਟੀਕਲ ਰੀਜ਼ਨਸ ਲਈ ਨਾ ਵਰਤੋ ਅਤੇ ਉਸ ਸਿੱਖ ਇਮੋਸ਼ਨਸ ਨਾਲ ਖੇਡੋ ਨਾ। ਹਾਂ, ਘੱਟ ਜਾਏ ਬਹੁਤ ਚੰਗੀ ਗੱਲ ਹੈ, ਜੇ ਹੋਵੇ ਤਾਂ ਤਦ ਵੀ, ਮਤਲਬ ਅਗਰ ਇਹ ਕੋਈ ਜਸਟੀਫਾਈਡ ਹੋਵੇ ਤਾਂ ਉਹ ਐਡੀ ਵੱਡੀ ਗੱਲ ਨਹੀਂ ਹੈ, ਐਡੀ ਵੱਡੀ ਗੱਲ ਨਹੀਂ ਹੈ। ਠੀਕ ਹੈ, ਗੱਲ ਵੱਡੀ ਬਣਾ ਕੇ ਪੇਸ਼ ਕੀਤੀ ਜਾ ਰਹੀ ਹੈ। ਹਾਂ, ਸਰਟਨਲੀ ਪੋਲੀਟੀਕਲ ਨਜ਼ਰੀਆ ਵੇਖਿਆ ਜਾਂਦਾ ਔਰ ਇਹ ਘੱਟ ਜਾਂਦੀ, ਹੁੰਦੀ ਹੀ ਨਾ, ਅਸੀਂ ਤਾਂ ਇਹ ਡਿਮਾਂਡ ਕਰਦੇ ਆ ਰਹੇ ਹਾਂ ਕਿ ਹੁੰਦੀ ਹੀ ਨਾ। ਸੇਮ ਵੇ ਜਿੱਦਾਂ GST ਅਸੀਂ ਗਵਰਨਮੈਂਟ ਆਫ ਇੰਡੀਆ ਨੂੰ ਕਹਿੰਦੇ ਹਾਂ ਕਿ ਰਿਲੀਜੀਅਸ ਪਲੇਸਿਸ 'ਤੇ, ਖਾਸ ਤੌਰ 'ਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਲੰਗਰ ਜਿੱਥੇ ਕਿ ਉੱਥੇ GST ਹੁੰਦੀ ਹੀ ਨਾ, ਪਰ ਜੇ ਕੀਤੀ ਹੈਗੀ ਹੈ ਤਾਂ ਇਹਨਾਂ ਤੋਂ ਮਿੰਨਤਾਂ ਕਰਨ ਵਾਲੀ ਗੱਲ ਨਹੀਂ ਹੈ, ਨਾ ਅਸੀਂ ਇੰਡੀਅਨ ਗਵਰਨਮੈਂਟ ਤੋਂ ਮਿੰਨਤਾਂ ਕਰਦੇ ਹਾਂ ਕਿ ਵੀ ਉਹ ਮੋੜੋ ਜਾਂ ਦਿਓ ਜਾਂ ਨਾ ਲਾਓ, ਅਤੇ ਜੇ ਇਹ ਸੇਮ ਵੇ ਹੈਗਾ ਪਾਕਿਸਤਾਨ ਨੇ, ਇਟ ਇਜ਼ ਇਹ ਸਾਡਾ ਫੋਰਨ ਕੰਟਰੀ ਹੈਗਾ, ਅਸੀਂ ਉਹਨਾਂ ਨੂੰ ਕਿਵੇਂ, ਹਾਊ ਵੀ ਕੈਨ ਫੋਰਸ ਦੈਮ, ਅਸੀਂ ਵੀ ਕੈਨ ਸਜੈਸਟ ਦੈਮ, ਵੀ ਕੈਨ ਆਸਕ ਦੈਮ ਕਿ ਵੀ ਇਸ ਨੂੰ ਘੱਟ ਕਰ ਲਿੱਤਾ ਜਾਵੇ। ਠੀਕ,
एक छोटा जिहा वक्फा लवांगे, वक्फे तों वापस आवांगे। बहुत सारे सवाल हैगे जिहड़े हर इक दे जहन दे विच है कि सवाल इहो जिहे हैगे जिन्हां सवालां दा जिक्र शायद असीं टीवी स्टूडियो विच नहीं कर पा रहे क्योंकि असीं संगत नूं तां अगे मोहरी रखिआ ही नहीं गा। संगत दे तां असीं गल ही नहीं करदे, सिर्फ सियासत दी गल करदे हां। पर अज संगत दी गल होवेगी, संगत दुविधा विच क्यों हैगी, संगत नूं पता ही नहीं। उह सानूं फोन करके पुछदे पए आ भाई सानूं दस्सो अपलाई किवें करना हैगा, साडे कोल कोई जवाब नहीं हैगा क्योंकि इह फैसले सरकारां ने करने। जो सरकारां दे फैसले ड्राफ्ट दे जरिए होण, जदों अंतिम खरड़े ते मोहर लगनी बाकी होवे, जो 30 दिनां वाली शर्त होवे, ते उदों संगत दुविधा विच ही होवेगी। ब्रेक तों वापस आ के सारे सवाल होणगे जरूर। सवाल इक्को पुछ रहे, सवाल असीं इह पुछ रहे हां करतारपुर लांघे जरिए दर्शन लोच की संगत नूं दुविधा च किसने पाया। विक्रमजीत सिंह, एक जो थर्ड मीटिंग हुई सी तुहानूं याद होगा, जो उस मीटिंग के बाद पाकिस्तान जिहड़े अधिकारी सी जांदे जांदे गल कह गए सी हुण असीं इंडिया नूं सद्दांगे, उत्थे जाके सारे फैसले होणगे, ओह मीटिंग होणी है हजे? नहीं, आई थिंक हुण मीटिंग जिहड़ी लेटेस्ट रिपोर्ट्स ने, ओह मीटिंग फाइनली होएगी टू एक्सेप्ट द ड्राफ्ट्स ऑफ ईच अदर्स नेशंस एंड कम टू अ कॉमन सेटलमेंट एंड साइन द ड्राफ्ट। और वो पॉसिबली इंटरनेशनल बॉर्डर ते ही होएगी, जिस तरह पहला टेक्निकल लेवल मीटिंग्स हुई सीगियां। ठीक है, सो एज लोंग एज बोथ साइड्स दे पोलिटिकल विल इज क्लीयर के करतारपुर कॉरिडोर जाएगा, ऑपरेशनलाइज होएगा, एक कॉरिडोर ऑपरेशनलाइज हो जाएगा, चाहे वो छः तरीक न होए, 8 तरीक न होए, या 9 तरीक न होए, वट एवर इट इज़, ये हो जाएगा। लेकिन जो ये फोर्सिस बैठिया ने, जो सैबोटाज करने तैयार ने, वह बड़िया डिस्टर्बिंग ने। तो हजे भी डर है कि सैबोटाज किया जा, बिल्कुल। और ये सब तो वड्डा इशू ये जिहड़ी सैबोटाजिंग फोर्सिस ने ये यूज़ कर रही ने, जिहड़िया फीस $20 की। देखो, हु आर द पीपल हु आर रेजिंग दिस इशू? पॉलिटिशंस अमरिंदर सिंह, सुखबीर बादल, तरुण चुग बीजेपी जनरल सैक्रटरी, एंड दे कॉल इट जजिया। इन्होंने सीधा मिडीवल टाइम्स के टैक्स को वेरी क्लेवरली एसोसिएट करता विद दिस $20 फी। नाउ क्वेश्चन इज के साडे बंदियां ने पाकिस्तान जाना, पाकिस्तान इज अ सॉवरन नेशन, उन्हां दी विल है टू डू कंडक्ट देयर अफेयर्स द वे दे वॉन्ट टू। अगर वो $20 जायज समझते हैं, ठीक समझते हैं फॉर ऑपरेशनलाइजिंग द कोरीडोर इंफ्रास्ट्रक्चर, उन्होंने पिलग्रम्स नू बस च बिठा के उत्थे तक लैके जाना, उन्होंने लंच भी खवाना, इन्नी उन्होंने डिवेलपमेंट की है, वो खर्चे ने, ठीक है ना। सानू पता कि पाकिस्तान की इकोनॉमी फेल कर रही है, अगर वो $20 चार्ज करते हैं, आई डू नॉट थिंक इट शुड बिकम एन इशू अंडर विच करतारपुर इनिशिएटिव इज सॉट टू बी सैबोटाज्ड। नाउ द पॉइंट इज के जो पॉलिटिशियंस रेज करते हैं इशू, जजिया जजिया कह के प्रोपागेंडा चला रहे हैं, दिस जी प्रोटेस्ट क्रिटिसिजम आ रही है, ये ना तो सिख संगत में हैगी, ना सिख क्लर्जी या रिलीजियस ऑर्गेनाइजेशन है। तुसी मैं दसो कि कोई साडे जथेदार साहब जिहड़े हैगे ने अकाल तख्त दे, दूजे जिहड़े दमदमा साहब, उन्होंने इशू बनाया? कोई सिख पिलग्रम्स ने बॉडी ने इनू कंसिस्टेंटली रेज किया कि $20 असी नहीं पे करन नूं तैयार? नो, इट इज़ ओनली दीज पॉलिटिशियंस, एंड एट द बेहेस्ट ऑफ दीज पॉलिटिशियंस। इन्हों का प्रॉब्लम यह है कि इन्हों का दिल साफ नहीं है, ये करतारपुर साहब कोरीडोर दिलों नहीं चाहते, ये बहाने लगते हैं कि उन्होंने सैबोटाज करिए असी किसी ना किसी तरह। सो वी शुड बी वेरी केयरफुल ऑफ दीज अटैम्प्ट। और इन्हों का साथ कौन दे रही है? इन्हों का साथ दे रही है मीडिया। अज मीडिया कह रही हो, देखो जी $20 पाकिस्तान इज डुप्लीकेटस, पाकिस्तान डबल गेम खेड रही है। भी पाकिस्तान ने $20 की फी लाई करी है, अगर तुहानू नहीं चंगा लगता तुसी ना जाओ। अगर मैं जाना है एज अ पिलग्रम टमोरो, मैं $20 आई एम विलिंग टू गो एज $20, तुहानू की ऑब्जेक्शन है? सी ए प्रॉब्लम। विक्रम जी, एक सवाल होर भी आता है कि हुण जिवें इत्थे धार्मिक यात्रावां ते सबसिडी दित्ती जांदी हैगी, फिर जे इन्ना ही पाकिस्तान बजट हैगा कि $20 लैणे आ, फिर ये सबसिडी देण वाला ऐलान करदन, फिर ये देखो इन्होंने पॉइंट कंसीड करता है। तुसीं सुखजिंदर रंधावा की स्टेटमेंट देखो, अच्छा परमजीत सरना देख लो, अमरिंदर सिंह का जिहड़ा रिलीजियस एडवाइजर है, वह कहता ठीक है दिस $20 फीस ओके, वी आर नो ऑब्जेक्शन, रिलीजियस एडवाइजर है। सुखजिंदर रंधावा मिनिस्टर है, वह कहता जी चलो ठीक है, असी जां तां पंजाब गवर्नमेंट सबसिडाइज करते, जां सेंट्रल गवर्नमेंट जिस तरह हज की सबसिडी देंगे ना, दैट मीनस दे हैव कंसीडर्ड द पॉइंट के पाकिस्तान सॉवरेन राइट टू लेवी द फी, इट इज देयर सॉवरेन राइट। ठीक है, क्लियर सर, अर्शदीप क्लियर। वैसे मैं सबसिडियां ज़्यादा हक में नहीं है, सानू भी पता है कि सबसिडी कितने देनी चाहिए कितने नहीं देनी चाहिए कि, पर जो तुम्हें इन्ने इतराज है फिर सबसिडी अनाउंस करवा दो ना। के पी जी, पहला तो मैं इस गल नाल सहमत नहीं है कि जिन्हें जाना वो जाए, जिन्हें नहीं जाना वो ना जाए, बिकॉज वैसे पाकिस्तान जाना तो रिलीजियस सेंटीमेंट से जाना, ये दो बहुत डिफरेंट चीज़ा ने।
ਮੇਰੇ ਕੋਲੇ ਪੈਸੇ ਨਾ ਵੀ ਹੋਣ, ਜਦੋਂ ਮੈਂ ਗੁਰੂ ਦੇ ਦਰਸ਼ਨ ਕਰਨ ਜਾਣਾ, ਮੈਂ ਔਖਾ ਹੋ ਕੇ ਵੀ ਜਾਊਂਗਾ। ਤੇ ਫਿਰ ਉਹਦੀ ਸੁਣ ਲਓ ਨਾ ਤੁਸੀਂ, ਪਾਕਿਸਤਾਨ ਜਦੋਂ ਜਾਣਾ ਤੁਸੀਂ ਬਾਹ ਫੜ ਲਓ, ਐਸਜੀਪੀਸੀ ਬਾਹ ਫੜ ਲਓ ਜੀ, ਇਹ ਸਾਰੇ ਫਿਰ ਸੈਕੰਡ ਸਟੈਪ ਮੇਜਰਸ ਆ ਗਏ ਨਾ ਜੀ। ਪਹਿਲਾਂ ਤਾਂ ਦੇਖੋ ਨੇਸ਼ਨ ਟੂ ਨੇਸ਼ਨ ਪਾਕਿਸਤਾਨ ਨਹੀਂ ਮੰਨਦਾ ਨਹੀਂ, ਕਲੀਅਰ ਸਾਹਿਬ ਮੈਨੂੰ ਸਵਾਲ ਦਾ ਜਵਾਬ ਦਿਓ, ਜੇ ਪਾਕਿਸਤਾਨ ਨਹੀਂ ਮੰਨਦਾ ਫਿਰ ਐਸਜੀਪੀਸੀ ਜਾਂ ਕੇਂਦਰ ਸਰਕਾਰ ਜਾਂ ਪੰਜਾਬ ਗਵਰਨਮੈਂਟ ਕੀ ਕਰੂਗੀ? ਕੇਪੀ ਜੀ, ਸ਼੍ਰੋਮਣੀ ਕਮੇਟੀ ਐਂਡ ਸੈਂਟਰ ਗਵਰਨਮੈਂਟ ਅੱਜ ਤੱਕ ਇਸ ਇਸ਼ੂ ਤੇ ਬਹੁਤ ਪੋਜ਼ਿਟਿਵ ਹੈ, ਤੇ ਅਸੀਂ ਅੱਗੇ ਵੀ ਸੋਚਦੇ ਹਾਂ ਕਿ ਹਾਂ ਸੈਂਟਰ ਗਵਰਨਮੈਂਟ ਫਿਰ ਕੁਛ ਨਾ ਕੁਛ ਜ਼ਰੂਰ ਪੰਜਾਬ ਗਵਰਨਮੈਂਟ ਕਰੇ, ਬੀਂਗ ਅ ਸਿੱਖ ਗਵਰਨਮੈਂਟ, ਸੈਂਟਰ ਗਵਰਨਮੈਂਟ ਤੋਂ ਵੀ ਅਸੀਂ ਆਸ ਰੱਖਦੇ ਹਾਂ, ਪਰ ਇਹ ਗੱਲ ਹੈ ਨਹੀਂ। ਗੱਲ ਇਹ ਚੀਜ਼ ਦੀ ਹੈ ਕਿ ਅਗਰ ਪਹਿਲਾਂ ਤਾਂ ਤੁਸੀਂ ਇੱਕ ਡਿਪਲੋਮੈਟਿਕ ਚੈਨਲ ਦੇ ਥਰੂ ਹੀ ਚੱਲੋਗੇ ਨਾ, ਅਗਰ ਉਧਰੋਂ ਕੋਈ ਸ਼ਰਤ ਆ ਰਹੀ ਹੈ ਤੁਸੀਂ ਉਹਨੂੰ ਪਹਿਲਾਂ ਤਾਂ ਇਧਰੋਂ ਉਹਦੇ ਲਈ ਤੁਸੀਂ ਰਿਟੈਲੀਏਟ ਕਰੋਗੇ, ਅਗਰ ਉਹ ਨਹੀਂ ਮੰਨਦੇ ਬਜਿੱਦ ਹੋ ਜਾਂਦੇ ਨੇ ਫਿਰ ਠੀਕ ਹੈ। ਭਾਰਤ ਸਰਕਾਰ ਜਿਹੜੀ ਅੱਜ ਤੱਕ ਕੋਰੀਡੋਰ ਤੇ ਇੰਨਾ ਕੰਮ ਕਰ ਰਹੀ ਹੈ, ਹੋ ਸਕਦਾ ਆਪਣੇ ਪ੍ਰੀਲਿਮਸ ਦੀ ਕੁਝ ਸੋਚੇ, ਬਟ ਇਸ ਚੀਜ਼ ਨੂੰ ਤੁਸੀਂ ਐਵੇਂ ਵੀ ਦੇਖੋ ਕਿ ਪਾਕਿਸਤਾਨ ਇਸ 'ਚੋਂ ਪੈਸਾ ਕਮਾਉਣ ਦੀ ਹੀ ਗੇਮ ਕਰ ਰਿਹਾ ਹੈਗਾ, ਹੋਰ ਕੁਛ ਨਹੀਂ ਹੈਗਾ। ਇਹ ਤੁਹਾਨੂੰ 1420 ਰੁਪਏ ਸ਼ਾਇਦ ਇੱਕ ਆਮ ਜਿਹੜੇ ਚਲੋ ਵਧੀਆ ਖਾਂਦੇ ਰਹਿੰਦੇ ਪਰਿਵਾਰਾਂ ਨੂੰ ਠੀਕ ਹੈ, ਜੇ ਇਦਾਂ ਹੋ ਜਾਂਦਾ 10 ਡਾਲਰ ਤੁਹਾਨੂੰ ਮਿਲਦੇ, 10 ਡਾਲਰ ਉਹਨਾਂ ਨੂੰ ਮਿਲਦੇ, ਫਿਰ ਠੀਕ ਸੀ ਕੰਮ? ਕੇਪੀ ਤਾਂ ਵੀ ਗੱਲ ਸੀ, ਕੇਪੀ ਵੀ ਗੱਲ ਸੀ, ਮੇਰੀ ਇੱਕ ਮਿੰਟ ਗੱਲ ਕੇਪੀ ਪੂਰੀ, ਤੁਸੀਂ 1420 ਰੁਪਏ ਦੇਖੋ ਕਿ ਇੱਕ ਪਰਿਵਾਰ ਦੇ ਅਗਰ 7-8 ਬੰਦੇ ਜਾ ਰਹੇ 10,000, ਤੁਸੀਂ ਹੁਣੀ ਗੱਲ ਕੀਤੀ ਕਿ ਤੁਸੀਂ ਰਾਹ 'ਚ ਟੋਲ ਲੈਂਦੇ ਹੋ, ਟੋਲ ਨਹੀਂ ਹੋਊ ਬੰਦਾ ਬੱਸ 'ਚ ਚਲਾ ਜਾਊਗਾ, ਪਰ ਇਹ ਗੱਲ ਉੱਥੇ ਬੱਸ 'ਚ ਵੀ ਟੋਲ ਭਰਨਾ ਪੈਂਦਾ, ਟਿਕਟ ਫਿਰ ਵੀ ਘੱਟ ਹੈ, ਟਿਕਟ ਫਿਰ ਵੀ ਘੱਟ ਹੈ, ਟਿਕਟ ਫਿਰ ਵੀ ਟੋਲ ਹੁੰਦਾ, ਪਰ ਤੁਸੀਂ ਅਗਰ 1420 ਤਾਂ ਉਹਨੂੰ ਜਜ਼ੀਆ ਕਹਿਣਾ ਕੋਈ ਮਾੜੀ ਗੱਲ ਨਹੀਂ ਹੈ। ਜਜ਼ੀਆ ਕਹੋਗੇ ਤੁਸੀਂ? ਮੈਂ ਕਹੂੰਗਾ, ਬਿਲਕੁਲ ਕਹੂੰਗਾ ਜਜ਼ੀਆ, ਬਿਲਕੁਲ ਜਜ਼ੀਆ। ਦੇਖੋ ਜੀ, ਅਗਰ ਇਹਨਾਂ ਨੂੰ ਇੰਨਾ ਹੀ ਸਿੰਸੀਅਰਲੀ ਸਾਡੇ ਪਿਲਗ੍ਰਮ ਦਾ ਫਿਕਰ ਸੀ ਤੇ ਇਹਨਾਂ ਨੇ ਜਿਹੜੀ ਪਾਸਪੋਰਟ ਦੀ ਕੰਡੀਸ਼ਨ ਕਿਉਂ ਅਗਰੀ ਕੀਤੀ? ਜਿਹੜੇ 1,500 ਸਾਡੇ ਸ਼ਰਧਾਲੂਆਂ ਕੋਲ ਪਾਸਪੋਰਟ ਨਹੀਂ ਹੈਗਾ, ਉਹ ਜਾ ਕੇ ਹੁਣ ਪਾਸਪੋਰਟ ਜਾ ਕੇ ਪਾਸਪੋਰਟ ਬਣਾਉਣਗੇ, ਇੰਨੀ ਫੀਸ ਪੇ ਕਰਨਗੇ ਪਾਸਪੋਰਟ ਬਣਾਉਣ ਦੀ, ਉਹ ਕਿਹਦੇ ਸਿਰ ਤੇ ਲੱਗੂਗੀ ਪਾਸਪੋਰਟ? ਤਾਂ ਵੈਸੇ ਪੰਜਾਬ ਬਾਏ ਦੇ ਅਗਰੀ ਟੂ ਪਾਸਪੋਰਟ ਕੰਡੀਸ਼ਨ, ਦੇ ਸ਼ੁੱਡ ਹੈਵ ਸੈਡ ਕਿ ਜਦ ਇੱਕ ਸਿਕਿਉਰਿਟੀ ਵਾਲਾ ਕੋਰੀਡੋਰ 4 ਕਿਲੋਮੀਟਰ ਦਾ ਜਾ ਰਿਹਾ ਹੈ, ਉੱਥੇ ਜਾ ਕੇ ਤੁਸੀਂ ਵਾਪਸ ਆ ਜਾਣਾ, ਵਾਟ ਇਜ਼ ਨੀਡ ਫਾਰ ਪਾਸਪੋਰਟ? ਠੀਕ ਹੈ, ਬਾਏ ਦੇ ਅਗਰੀ ਟੂ ਪਾਸਪੋਰਟ। ਹਰਦੀਪ ਸਿੰਘ ਜੀ, ਅਸੀਂ ਜਿਹੜੀਆਂ ਸ਼ਰਤਾਂ ਆਪ ਲਾਗੂ ਕੀਤੀਆਂ ਆਪਦੇ ਆਪ 'ਤੇ, ਉਹ ਅਸੀਂ ਕਦੇ ਨਹੀਂ ਦੱਸੀਆਂ। ਜਿਹੜੀਆਂ ਪਾਕਿਸਤਾਨ ਸਾਡੇ 'ਤੇ ਸ਼ਰਤਾਂ ਲਾਗੂ ਕਰਦਾ, ਅਸੀਂ ਉਹਨਾਂ 'ਤੇ ਸਿਆਸਤ ਕਰਦੇ ਪਏ। ਮੈਂ ਇਹੋ ਹੀ ਗੱਲ ਅਸੀਂ ਪਹਿਲਾਂ ਕਹੀ ਹੈ, ਦੇਖੋ ਇਹ ਕੰਮ ਨੂੰ ਹੋਣ ਦਿਓ, ਇਹ ਚੰਗਾ ਹੈ। ਜੇ ਨਾ ਹੁੰਦਾ ਤਾਂ ਬਹੁਤ ਭਲੀ ਗੱਲ ਸੀ, ਹੋਰ ਵੱਧ ਲੋਕ ਜਾਂ ਇੱਕ ਆਮ ਇਨਸਾਨ, ਇੱਕ ਗਰੀਬ ਆਦਮੀ ਵੀ ਉਹਨੂੰ ਦਰਸ਼ਨ ਕਰਨ ਜਾ ਸਕਦਾ ਸੀ, ਸੌਖਾ ਹੋ ਜਾਂਦਾ ਹੋਰ। ਪਰ ਇਹ ਐਡੀ ਵੱਡੀ ਇਸ਼ੂ ਨਹੀਂ ਹੈ। ਪੋਲੀਟੀਕਲ ਲੋਕਾਂ ਨੂੰ ਸ਼ਤਾਬਦੀ ਗੁਰੂ ਨਾਨਕ ਪਾਤਸ਼ਾਹ ਦੀ, ਜਿਹੜੀ ਇੱਕ ਸੰਸਾਰ ਭਰ ਵਾਸਤੇ ਇੱਕ ਲਾਈਟ ਆ, ਇੱਕ ਚਾਨਣ ਮੁਨਾਰਾ ਹੈ, ਇੱਕ ਸੰਸਾਰ ਨੂੰ ਸੁਖੀ ਰੱਖਣ ਵਾਸਤੇ ਉਹਨਾਂ ਨੇ ਸੰਦੇਸ਼ ਦਿੱਤੇ ਹੋਏ ਨੇ, ਉਹ ਐਡੀ ਵੱਡੀ ਗੱਲ ਨੂੰ ਇਹੋ ਜਿਹੀ ਰਾਜਨੀਤੀ ਦੇ ਵਿੱਚ ਘੱਟੇ ਦੇ ਵਿੱਚ ਰੋਲਣ ਵਾਲੀ ਗੱਲ ਇਹ ਵਾਜਬ ਨਹੀਂ ਹੈ। ਇੱਕ ਨੰਬਰ 2, ਅੱਜ ਅਸੀਂ ਇਸ ਨੂੰ ਜਜ਼ੀਆ ਕਹਿੰਦੇ ਹੋਈਏ, ਜਦੋਂ GST ਲੱਗੀ ਉਦੋਂ ਅਕਾਲੀ ਦਲ ਨੇ ਜਜ਼ੀਆ ਨਹੀਂ ਕਿਹਾ ਇਸ ਨੂੰ, ਜਦੋਂ GST ਲੱਗੀ ਹੈ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰ ਅਕਾਲੀ ਦਲ ਨੇ ਬਿਲਕੁਲ ਵਿਰੋਧ ਕੀਤਾ, ਵਾਪਸ ਵੀ ਆ ਗਿਆ ਅਕਾਲੀ ਦਲ ਨੇ ਵਿਰੋਧ ਕੀਤਾ, ਕੀ ਜਜ਼ੀਆ ਕਿਹਾ ਇਸ ਨੂੰ, ਕੀ ਜਜ਼ੀਆ ਕਿਹਾ? ਬਿਲਕੁਲ ਨਹੀਂ ਕਿਹਾ। ਹੁਣ ਮੈਂ ਦੱਸਦਾ, ਜਜ਼ੀਆ ਹੀ ਜੇ ਕਹਿੰਦੇ ਹੋ, 1,00,000 ਸ਼ਰਧਾਲੂ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦਾ ਹਰ ਰੋਜ਼ ਘੱਟੋ ਘੱਟ, ਉਸ ਦੇ ਵਿੱਚੋਂ ਹਜ਼ਾਰਾਂ ਲੋਕ ਉੱਥੇ ਰਹਿਣਾ ਚਾਹੁੰਦੇ ਨੇ, ਇੱਕ ਇੱਕ ਕਮਰੇ ਦਾ ਕਿਰਾਇਆ ਜਿਹੜਾ ਉਹ 500 ਤੋਂ ਲੈ ਕੇ 1500 ਰੁਪਏ ਹੈ, ਉਹਨੂੰ ਕੀ ਕਹੋਗੇ? ਇਹ ਵੀ ਗੱਲ ਤਾਂ ਤੁਹਾਨੂੰ ਕੀ ਪਤਾ, ਤੁਹਾਨੂੰ ਨਹੀਂ ਪਤਾ, ਤੁਹਾਡੀ ਸਟੇਟਮੈਂਟ ਤੁਹਾਨੂੰ ਨਹੀਂ ਪਤਾ ਹੈਗਾ। ਤੁਸੀਂ ਅਗਰ ਉੱਥੇ NRI ਤੁਸੀਂ ਸਰਾਜ ਵੀ ਰਹਿੰਦੇ ਹੋ, 700 ਰੁਪਏ ਹੈ, ਜੇ ਉਸ ਤੋਂ ਵੱਧ ਹੈਗੀ ਹੈ, ਜਿਹੜਾ ਸਭ ਤੋਂ ਬੈਸਟ ਹੈਗਾ ਉਹਦਾ ਰੇਟ ਮੈਂ ਦੱਸ ਰਿਹਾ, 1500 ਉੱਥੇ ਕੋਈ ਰੇਟ ਨਹੀਂ, ਕਿਸੇ ਸਰਾਂ ਦਾ ਨਹੀਂ ਹੈਗਾ। ਹਰਦੀਪ ਸਿੰਘ ਜੀ ਕਰੈਕਟ, ਮੇਰੀ ਗੱਲ ਸੁਣੋ, ਮਿਨੀਮਮ 500 ਹੈ, ਉਹ ਕੀ ਹੈ ਮੈਨੂੰ ਤੁਸੀਂ ਦੱਸੋ? ਇੱਕ ਆਮ ਸ਼ਰਧਾਲੂ ਜਿਹੜਾ ਜਾ ਕੇ ਉਹ ਗੁਰੂ ਕੀ ਗੋਲਕ ਦੇ ਵਿੱਚ ਪੈਸੇ ਪਾਉਂਦਾ ਹੈ, ਉੱਥੇ ਕੜਾ ਪ੍ਰਸ਼ਾਦ ਕਰਾਉਂਦਾ ਹੈ, ਬੇਅੰਤ ਭੇਟਾਵਾਂ ਦਿੰਦਾ ਹੈਗਾ। ਇੱਕ ਕੋਈ ਹੈਗਾ ਉਹ ਸਪੋਜ਼ ਉਸਦਾ ਇੱਕ ਆਨਾ ਵੀ ਪ੍ਰਵਾਨ ਹੈ ਤੇ ਉੱਥੇ ਗਏ ਦਾ ਜਿਹੜਾ ਹੈਗਾ ਉਹ ਇੱਕ ਜਾਣ ਵਾਲਾ ਉਹ ਲੱਖਾਂ ਤੇ ਕਰੋੜਾਂ ਵੀ ਦਿੰਦਾ ਹੈਗਾ। ਫਿਰ ਅਸੀਂ ਫਿਕਸ ਕੀਤਾ ਹੋਇਆ ਰੂਮਸ ਨੂੰ ਪੇ, ਇੱਥੇ ਤੁਸੀਂ ਚਲ ਜਾਓ, ਈਵਨ ਲੋਕਲ ਗੁਰਦੁਆਰਾਸ ਨੇ ਉੱਥੇ 500 ਰੁਪਇਆ ਇੱਕ ਰੂਮ ਦਾ ਰੈਂਟ ਹੈ, ਮੀਨਸ ਇਟ ਇਜ਼ ਅ ਰੈਂਟ, ਬਕਾਇਦਾ ਤੌਰ 'ਤੇ ਕਿਰਾਏ ਵਾਲੀ ਗੱਲ ਹੈਗੀ ਹੈ, ਕਿਰਾਏ ਦੀ ਗੱਲ ਹੈਗੀ ਹੈ। ਅਸੀਂ ਕਿਉਂ ਮਤਲਬ ਐਸੀਆਂ ਗੱਲਾਂ ਦੇ ਐਡੀ ਵੱਡੀ ਇਸ਼ੂ ਨੂੰ ਕਿੰਨਾ ਛੋਟਾ ਕਰੀ ਜਾਂਦੇ? ਇੱਥੇ ਅਕਾਲੀ ਦਲ ਨੂੰ ਚਾਹੀਦਾ ਸੀ, ਅਸੀਂ ਆਸਥਾ ਨੂੰ ਪੋਲੀਟੀਕਲ ਟੂਲ ਬਣਾਇਆ ਹੈ। ਯਾ ਮਤਲਬ ਗੱਲ ਕੀ ਹੈ ਕਿ ਵੀ ਟੂ ਪਲੇ ਵਿਦ ਦ ਸੈਂਟੀਮੈਂਟਸ ਆਫ ਦ ਪੀਪਲ, ਇਹ ਜਿਹੜੀ ਹੈਗੀ ਹੈ ਇਹ ਰਾਜਨੀਤਿਕ, ਮੈਂ ਇੱਕ ਨਹੀਂ ਇਕੱਲਾ ਕਹਿੰਦਾ, ਮੈਂ ਇਕੱਲੇ ਅਕਾਲੀ ਦਲ ਨੂੰ ਨਹੀਂ ਕਹਿ ਰਿਹਾ, ਹਰ ਇੱਕ ਪੋਲੀਟੀਕਲ ਪਾਰਟੀ ਨੂੰ ਚਾਹੀਦਾ ਕਿ ਇਸ ਚੀਜ਼ ਤੋਂ ਗੁਰੇਜ਼ ਕੀਤਾ ਜਾਵੇ। ਉਸ ਇਸ ਮੌਕੇ 'ਤੇ ਜਿਹੜੀਆਂ ਗੁਰੂ ਸਾਹਿਬ ਦੀ ਚੰਗਿਆਈਆਂ ਦੀ ਗੱਲਾਂ ਨੇ
ਉਹ ਅਸੀਂ ਵਰਲਡ ਨੂੰ ਦੱਸੀਏ, ਅਸੀਂ ਇਹ ਸੈਲੀਬ੍ਰੇਸ਼ਨਸ ਉੱਥੇ ਦਰਸ਼ਨ ਕਰਨ ਜਾਣੇ, ਇਹਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਤਾਂ ਮੇਰੇ ਖਿਆਲ ਹੈਗਾ ਆਰਾਮ ਨਾਲ ਬੈਠ ਕੇ ਸੈਟਲ ਕਰ ਲਿੱਤਾ ਜਾਣਾ ਸੀ, ਚਾਹੀਦਾ ਸੀ, ਇਹ ਇਤਨੀ ਚਰਚਾ ਹੀ ਨਹੀਂ ਸੀ ਬਣਨੀ ਚਾਹੀਦੀ। ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਬਹੁਤ ਸਾਰੇ ਸਵਾਲ ਹੈਗੇ ਆ, ਅਸੀਂ ਸਾਰੇ ਸਵਾਲ ਲੈਣ ਦੀ ਕੋਸ਼ਿਸ਼ ਕਰਦੇ ਪਏ ਹੈਗੇ ਹਾਂ, ਪਰ ਸਵਾਲ ਇਹ ਬੜਾ ਮਹੱਤਵਪੂਰਨ ਹੈਗਾ ਕਿ ਸੰਗਤ ਹੈ ਜਿਹੜੀ ਉਹ ਇਸ ਪੂਰੇ ਐਪੀਸੋਡ ਦੇ ਵਿੱਚ ਮਨਫੀ ਨਜ਼ਰ ਆ ਰਹੀ ਹੈਗੀ ਆ, ਉਹਨਾਂ ਨੂੰ ਗਰਾਊਂਡ ਤੱਕ ਨਹੀਂ ਪਤਾ ਹੈਗਾ ਉਹਨਾਂ ਦਾ ਪਾਸਪੋਰਟ ਤਤਕਾਲ 'ਚ ਬਣਨਾ, ਉਹਨਾਂ ਦੇ ਪਾਸਪੋਰਟ ਦੇ ਲਈ ਕੋਈ ਸਪੈਸ਼ਲ ਕੈਂਪ ਲੱਗਣਾ ਹੈਗਾ, ਹਾਲਾਂਕਿ ਸਰਕਾਰਾਂ ਇਹ ਡਿਮਾਂਡ ਕਰਦੀਆਂ ਪਈਆਂ ਹੈਗੀਆਂ, ਪੰਜਾਬ ਸਰਕਾਰ ਨੇ ਡਿਮਾਂਡ ਕੀਤੀ ਹੈਗੀ ਕਿ ਸਪੈਸ਼ਲ ਕੈਂਪ ਲੱਗੇ ਜਾਣ, ਹਦਾਇਤਾਂ ਕੀਤੀਆਂ ਜਾ ਰਹੀਆਂ ਹੈਗੀਆਂ ਕਿ ਵਿਸ਼ੇਸ਼ ਪਾਸਪੋਰਟ ਸੇਵਾ ਕੇਂਦਰ ਸਥਾਪਿਤ ਕੀਤੇ ਜਾਣ, ਸੁਝਾਅ ਦਿੱਤੇ ਜਾ ਰਹੇ ਹੈਗੇ ਆ, ਪਰ ਪ੍ਰਵਾਨ ਕਦੋਂ ਚੰਡ ਕੇ, ਸਵਾਲ ਬੜੇ ਮਹੱਤਵਪੂਰਨ ਹੈਗੇ ਆ। ਜਿਹੜੀ ਈ ਪਰਮਿਟ ਦਾ ਜ਼ਿਕਰ ਕੀਤਾ ਜਾ ਰਿਹਾ ਸੀਗਾ, ਈ ਪਰਮਿਟ ਦੀ ਗੱਲ ਨਹੀਂ ਕਿਤੇ ਆ ਰਹੀ, ਔਨਲਾਈਨ ਜਿਹੜੇ ਅਪਲਾਈ ਕਰਨੀ ਹੈਗੀ ਉਸ ਦੀ ਗੱਲ ਨਹੀਂ ਕਿਤੇ ਆ ਰਹੀ, ਦਿਨ ਬੜੇ ਥੋੜ੍ਹੇ ਰਹਿ ਗਏ ਹੈਗੇ ਆ, ਪਰ ਸੰਗਤ ਦੁੱਧਾ ਚਾ ਬ੍ਰੇਕ ਤੋਂ ਵਾਪਸ ਆ ਕੇ ਦੁੱਧਾ ਦੌੜ ਦੀ ਕੋਸ਼ਿਸ਼ ਕਰਨਾ। ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਕਰਤਾਰਪੁਰ ਲਾਂਘੇ ਜ਼ਰੀਏ ਦਰਸ਼ਨ ਲੋਚ ਦੀ ਸੰਗਤ ਨੂੰ ਦੁਬਧਾ 'ਚ ਕਿਸ ਨੇ ਪਾਇਆ? ਗਰੇਵਾਲ ਸਾਹਿਬ, ਇੱਕ ਤਰੀਕ ਦੀ ਆ ਮੇਰੇ ਕੋਲ ਰਿਪੋਰਟ ਪਈ ਹੈਗੀ ਆ, ਜਿਹਦੇ ਵਿੱਚ ਔਨਲਾਈਨ ਅਪਲਾਈ ਕਰਨ ਦੀ ਲਈ ਸਮਾਂ ਮੰਗਿਆ ਗਿਆ ਹੈਗਾ, ਔਨਲਾਈਨ ਪੋਰਟਲ ਦਾ ਦਾਅਵਾ ਕੀਤਾ ਗਿਆ, ਈ ਪਰਮਿਟ ਦੀ ਗੱਲ ਕੀਤੀ ਗਈ ਹੈ, ਵਿਸ਼ੇਸ਼ ਪਾਸਪੋਰਟ ਸੇਵਾ ਕੇਂਦਰ ਦੀ ਗੱਲ ਕੀਤੀ ਗਈ ਹੈਗੀ ਆ, ਸ਼ਰਧਾਲੂਆਂ ਨੂੰ ਘੱਟੋ ਘੱਟ 10,000 ਰੁਪਏ ਦੀ ਭਾਰਤੀ ਕਰੰਸੀ ਨਾਲ ਜਾਣ ਦੀ ਮੰਗ ਕੀਤੀ ਗਈ ਹੈਗੀ ਹੈ, 15 ਦਿਨ ਬੀਤ ਗਏ, ਤੁਹਾਡੀ ਸਰਕਾਰ ਨੇ ਕੀ ਕੀਤਾ? ਇਸ ਤਰ੍ਹਾਂ ਪਹਿਲੀ ਗੱਲ ਤਾਂ ਮੈਂ ਆਪ ਜੀ ਦੇ ਮਾਧਿਅਮ ਨਾਲ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਨੈਗੋਸ਼ੀਏਸ਼ਨ ਦੇ ਅੰਦਰ, $20 ਵਾਲੀ ਜਾਂ ਬਾਕੀ ਵੀ ਸਾਰੀਆਂ ਹੀ, ਮੈਂ ਬਹੁਤਾ ਲੰਬਾ ਨਹੀਂ ਜਾਂਦਾ, ਪ੍ਰਧਾਨ ਮੰਤਰੀ ਜੀ ਕਿਸੇ ਵੀ ਕੀਮਤ 'ਤੇ ਔਰ ਭਾਰਤ ਸਰਕਾਰ ਔਰ ਸਾਡੀ ਪਾਰਟੀ ਵੀ BJP ਚਾਹੁੰਦੀ ਹੈ ਕਿ ਲਾਂਘਾ ਸ਼ੁਰੂ ਹੋਣਾ ਚਾਹੀਦਾ। ਨੈਗੋਸ਼ੀਏਸ਼ਨ ਬੜੀ ਹਾਰਡ ਹੋਣੀ ਚਾਹੀਦੀ ਆ ਕਿ ਸ਼ਰਧਾਲੂਆਂ ਨੂੰ ਫਾਇਦਾ ਹੋਵੇ, ਉਹਨਾਂ 'ਤੇ ਜ਼ਿਆਦਾ ਬੋਝ ਨਾ ਪਵੇ, ਇਸ ਕਰਕੇ ਇਹ ਸਾਰਾ ਹੋ ਰਿਹਾ। ਬਾਕੀ ਸਹੀ ਸਮੇਂ 'ਤੇ ਜੋ ਤੈ ਸਮੇਂ ਹੋਏਗਾ ਉਸੇ ਤੇ ਚਾਲੂ ਹੋਏਗਾ। ਨਹੀਂ, ਨੈਗੋਸ਼ੀਏਸ਼ਨ ਹੁੰਦੀ ਰਹੇ ਗਰੇਵਾਲ ਸਾਹਿਬ, ਮੇਰਾ ਸਵਾਲ ਤੇ ਹੈਗਾ ਜ਼ਮੀਨੀ ਪੱਧਰ ਤੇ ਸਾਨੂੰ ਤਾਂ ਕੁਝ ਦੱਸ ਦੇਣਾ ਚਾਹੀਦਾ ਨਾ ਸੰਗਤ ਨੂੰ, ਜਿਹੜੇ ਲੋਕ ਇਧਰੋਂ ਜਾਣਾ ਚਾਹੁੰਦੇ, ਸ਼ਰਧਾਲੂ ਜਾਣਾ ਚਾਹੁੰਦੇ, ਉਹਨਾਂ ਨੂੰ ਪਤਾ ਲੱਗ ਜੇ ਆਨਲਾਈਨ ਪੋਰਟਲ ਹੈ ਉਹ 'ਚ ਅਪਲਾਈ ਕਿਵੇਂ ਕਰਨਾ ਹੈਗਾ। ਉਹ ਸਭ ਜਾਣਕਾਰੀ ਦੇਣ ਲਈ ਉੱਥੇ ਜਿਹੜੇ ਸਰਕਾਰੀ ਲੋਕ ਵੀ ਬੈਠਣਗੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੰਤਜ਼ਾਮ ਕਰ ਰਹੀ ਹੈ, ਸਰਕਾਰ ਦੇ ਨਾਲ ਬਰਾਬਰ ਟੱਚ ਆ ਉਹ। 9 ਤੋਂ 12 ਤਰੀਕ ਦੇ ਵਿਚਾਲੇ ਕੀ ਆਮ ਸੰਗਤ, ਆਮ ਸ਼ਰਧਾਲੂ ਉੱਥੇ ਜਾ ਸਕੂਗਾ ਕਿ ਜਾਂ ਸਿਰਫ ਜਥੇ ਸਿਆਸੀ ਜਾਣਗੇ? ਨਹੀਂ, ਸਿਆਸੀ ਜਥੇ, ਇਕੱਲੇ ਸਿਆਸੀ ਜਥੇ ਨਹੀਂ ਜਾਣੇ, ਕਿਉਂਕਿ ਲੋਕਾਂ ਦੇ ਜਾਣ ਵਿੱਚ ਤਾਂ ਇਹ ਹੈ ਜੀ 120 ਜਾਣਾ ਜਥਾ ਉਹਨਾਂ ਦਾ ਜਾ ਰਿਹਾ ਜੀ, ਉਹਨਾਂ ਦਾ ਜਾ ਰਿਹਾ, ਲੋਕਾਂ ਨੂੰ ਸਮਝ ਨਹੀਂ ਆ ਰਹੀ ਅਸੀਂ ਜਾਣਾ ਕਿ ਨਹੀਂ ਜਾਣਾ। ਆਪਣਾ KPG ਇਹ ਗੁਰੂ ਘਰ 'ਚ ਕੋਈ ਸ਼ਰਤ ਨਹੀਂ ਹੈ ਕਿ ਕੌਣ ਸਿਆਸੀ ਹੈ, ਕੌਣ ਸਭ ਸ਼ਰਧਾਲੂ ਨੇ ਉੱਥੇ, ਉਸੇ ਰੂਪ 'ਚ ਹੀ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੇ ਸ਼ਰਧਾ ਰੱਖਦੇ ਆ ਉਹ ਸਾਰੇ ਜਾਣਗੇ ਔਰ ਸਾਰਿਆਂ ਨੂੰ ਮੌਕਾ ਮਿਲੇਗਾ, ਉਹਦੇ 'ਚ ਬਰਾਬਰ ਸਾਰਿਆਂ ਨੂੰ ਜਾਣਕਾਰੀ ਮਿਲੇਗੀ, ਸਰਕਾਰ ਸਾਰਿਆਂ ਨੂੰ ਬਰਾਬਰ ਅਸਿਸਟੈਂਸ ਦੇਵੇਗੀ, ਜੋ ਉਹਨਾਂ ਨੂੰ ਚਾਹੀਦੀ ਹੋਏਗੀ ਜਾਣਕਾਰੀ ਦੇਵੇਗੀ। ਠੀਕ ਹੈ, ਮੋਦੀ ਸਾਹਿਬ ਨੇ ਕਰਤਾਰਪੁਰ ਲਾਂਘੇ ਜਿੱਥੇ ਡੇਰਾ ਬਾਬਾ ਨਾਨਕ ਜਾਣਾ ਹੈਗਾ, ਕੀ ਅੱਗੇ ਵੀ ਜਾਣ ਦਾ ਪ੍ਰੋਗਰਾਮ ਹੈ ਜਾਂ ਉੱਥੇ ਤੱਕ ਰਹਿਣਾ, ਕੋਈ ਹੈ ਪ੍ਰੋਗਰਾਮ ਅਨਾਊਂਸ ਹੋ ਗਿਆ ਕਿ ਨਹੀਂ ਹਜੇ? ਦੇਖੋ, ਸਿਕਿਉਰਿਟੀ ਰੀਜ਼ਨਸ ਦੇ ਨਾਲ ਉਹਨਾਂ ਲੋਕਾਂ ਨੇ ਦੇਖਣਾ ਹੁੰਦਾ, ਹਜੇ ਉਹਦੇ ਬਾਰੇ ਕੋਈ ਡੈਕਲੇਰੇਸ਼ਨ ਨਹੀਂ ਹੋਈਗੀ। ਹਾਂ, ਉਹਦੇ ਬਾਰੇ ਅਜੇ ਕੁਛ ਨਹੀਂ। ਠੀਕ, ਜੇ ਜਾਣਾ ਵੀ ਹੋਏ ਤਾਂ ਮੌਕੇ ਦੇ ਮੌਕੇ ਦੱਸਣ। ਠੀਕ ਹੈ, ਵਿਕਰਮਜੀਤ, ਲਾਂਘਾ ਪਾਰ ਕੌਣ ਕੌਣ ਕਰ ਸਕਦਾ? ਮੇਰਾ ਸਵਾਲ ਉਹੀ ਹੈਗਾ, ਜ਼ਮੀਨੀ ਪੱਧਰ 'ਤੇ ਜੁੜੇ ਉਹਨਾਂ ਲੋਕਾਂ ਦੇ ਲਈ ਜਿਹੜੇ ਵਾਰ ਵਾਰ ਸਾਨੂੰ ਫੋਨ ਕਰਕੇ ਜਾਂ ਸਾਨੂੰ ਮੈਸੇਜ ਕਰਕੇ ਪੁੱਛਦੇ ਪਏ ਹੈਗੇ ਆ, ਅਸੀਂ ਜਾਣਾ ਕਿਵੇਂ ਹੈਗਾ, ਅਸੀਂ ਅਪਲਾਈ ਕਿਵੇਂ ਕਰਨਾ ਹੈਗਾ, ਅਸੀਂ ਕਿਹਦੇ ਨਾਲ ਸੰਪਰਕ ਸਥਾਪਿਤ ਕਰਨਾ, ਕਿਉਂਕਿ ਬਹੁਤੇ ਲੋਕ ਇਹੋ ਜਿਹੜੇ ਜੱਥਿਆਂ ਵਿੱਚ ਜਾਂਦੇ ਰਹੇ, ਉਹਨਾਂ ਨੂੰ ਜੱਥਿਆਂ ਦੀ ਪ੍ਰਕਿਰਿਆ ਬਾਰੇ ਤਾਂ ਪਤਾ, ਵੀਜ਼ਾ ਲੈਣਾ ਸੀਗਾ, ਕਿਹਨੂੰ ਪਾਸਪੋਰਟ ਫੜਾਉਣੇ ਹੈਗੇ ਆ, ਇਸ ਬਾਰੇ ਉਹਨਾਂ ਨੂੰ ਪਤਾ ਹੀ ਕੁਛ ਨਹੀਂ ਹੈਗਾ। ਨਹੀਂ, ਆਈ ਥਿੰਕ KPA ਨੈਚੁਰਲ ਹੈਗਾ ਕਿ ਬਿਗਨਿੰਗ ਆਫ ਦਿਸ ਕੋਰੀਡੋਰ, ਇਟਸ ਆਫਟਰ ਆਲ ਅ ਵੈਰੀ ਨਿਊ ਥਿੰਗ, ਜਿਹੜਾ ਕੋਰੀਡੋਰ ਦੇ ਥਰੂ ਲੋਕ ਜਾਣਗੇ, ਐਂਡ ਯੂ ਕੈਨ ਐਕਸਪੈਕਟ ਕਿ ਐਵਰੀ ਗਵਰਨਮੈਂਟ ਔਨ ਬੋਥ ਸਾਈਡਸ ਵਿਲ ਹੈਵ ਪ੍ਰੋਬਲਮਸ, ਕੋਈ ਟੀਥਿੰਗ ਪ੍ਰੋਬਲਮ ਜਿਹੜੀ ਸ਼ੁਰੂ ਵਿੱਚ ਹੋਣਗੀਆਂ, ਇਹ ਜ਼ਰੂਰ ਹੋਣਗੀਆਂ। ਆਈ ਡੋਂਟ ਥਿੰਕ ਕਿ ਇੱਕ ਕਹਿੰਦੇ ਨਾ ਕਿ ਬਹੁਤ ਵੱਡਾ ਓਬਸਟੀਕਲ ਹੈ, ਹੌਲੀ ਹੌਲੀ ਇਹ ਰਿਜ਼ੋਲਵ ਹੋ ਜੂਗਾ। ਆਫਟਰ ਆਲ ਇੱਕ ਪਹਿਲੇ ਦਿਨ ਤਾਂ, ਪਹਿਲੇ ਹਫ਼ਤੇ ਜਾਂ ਪਹਿਲੇ ਮਹੀਨੇ ਕਿੰਨੇ ਕੁ ਲੋਕ ਵੈਸੇ ਵੀ ਕਿੰਨੇ ਕੁ ਚਲੇ ਜਾਣਗੇ, ਸੋ ਆਈ ਥਿੰਕ ਇਹ ਲੌਂਗ ਟਰਮ ਅਸੀਂ ਸੋਚਣਾ ਕਿ ਅਸੀਂ ਇਹਨੂੰ ਜਿਹੜੀਆਂ ਇਨੀਸ਼ੀਅਲ ਹਿਕਅਪਸ ਆਣਗੇ, ਇਨੀਸ਼ੀਅਲ ਪ੍ਰੋਬਲਮਸ ਆਣਗੀਆਂ, ਉਹਨੂੰ ਓਵਰਕਮ ਕਰਕੇ ਅਸੀਂ ਇਹਨੂੰ ਇੱਕ ਸਮੂਥ ਪ੍ਰੋਸੈਸ ਬਣਾ ਦਈਏ, ਜਿਹਦੇ ਵਿੱਚ ਸਾਡੇ ਆਮ ਲੋਕ ਨੇ, ਨੋਟ VIPs, ਨੋਟ ਪੀਪਲ ਕਨੈਕਟਡ ਟੂ SGPC ਔਰ ਅਮਰਿੰਦਰ ਸਿੰਘ ਔਰ ਸੁਖਬੀਰ ਬਾਦਲ, ਜਿਹੜੇ ਆਮ ਲੋਕ ਨੇ, ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਅਪਲਾਈ ਕਰਨ ਟਾਈਮ ਵਿੱਚ। ਹੁਣ ਮੈਂ ਕਿਸੇ ਪਿਲਗ੍ਰਮ ਨੇ ਸਪੋਜ਼ਿੰਗ ਬਠਿੰਡੋ ਜਾਣਾ, ਉਹਨੂੰ ਕਿਸ ਤਰ੍ਹਾਂ ਅਪਲਾਈ ਕਰਨਾ ਕਿ ਉਹਨੇ ਉਸ ਡੇਟ 'ਤੇ ਜਾਣਾ, ਅਗਰ ਉਸ ਉਹਨੂੰ ਉਹ ਡੇਟ ਸੂਟ ਨਹੀਂ ਕਰਦੀ ਜਿਹੜੀ ਪਾਕਿਸਤਾਨ ਨੇ ਅਲੋਟ ਕੀਤੀ ਉਹਨੂੰ, ਦੈਨ ਵੋਟ ਟੂ ਡੂ? ਸੋ ਇਹ ਸਾਰੀ ਪ੍ਰੋਬਲਮਸ ਨੈਚੁਰਲ ਨੇ ਟੂ ਸਮਥਿੰਗ ਲਾਈਕ ਦ ਕੋਰੀਡੋਰ ਓਪਨਿੰਗ, ਬਿਕੋਜ਼ ਇਟਸ ਅ ਵੈਰੀ ਨਿਊ ਥਿੰਗ, ਇਹਦਾ ਕੋਈ ਜ਼ਿਆਦਾ ਪਹਿਲੇ ਮਾਡਲਸ ਵੀ ਨਹੀਂ ਕਿ ਅਸੀਂ ਕਾਪੀ ਕਰਕੇ ਸਿੱਧਾ ਲਗਾ ਦਈਏ। ਸੋ ਆਈ ਡੋਂਟ ਥਿੰਕ ਵੀ ਸ਼ੁੱਡ ਗੈਟ ਵੈਰੀ ਵਰਕਡ ਅਪ ਅਬਾਊਟ ਇਟ। ਦ ਮੋਸਟ ਇੰਪੋਰਟੈਂਟ ਥਿੰਗ ਇਜ਼ ਕਿ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਲੈ
ਇਹਦੀ ਕਿਉਂ ਡੇਂਜਰ ਕਿਉਂ ਹੈ? ਕਿਉਂਕਿ ਤੁਹਾਨੂੰ ਪਤਾ ਹੈ ਇੰਡੀਆ ਪਾਕਿਸਤਾਨ ਦੇ ਵਿੱਚ ਇੱਕ ਬਹੁਤ ਵੱਡੀ ਟੈਨਸ਼ਨ ਔਰ ਇੱਕ ਬਹੁਤ ਵੱਡੀ ਰਿਟੋਰੀਕਲ ਵਾਰ ਚੱਲ ਰਹੀ ਹੈ। ਸੋ ਇਹ ਜਿਹੜੇ ਵੈਸਟਰਨ ਇੰਟਰਸਟ ਨੇ ਉਹ ਕੀ ਕਹਿਣਗੇ? ਉਹ ਕਹਿਣਗੇ ਦੇਖੋ ਜੀ ਪਾਕਿਸਤਾਨ ਇੰਨਾ ਖਰਾਬ ਹੈ, $20 ਲਾਤੇ ਸਾਡੇ 'ਤੇ, ਜਜ਼ੀਆ ਲਾਤਾ। ਸੋ ਉਹਦੇ ਨਾਲ ਕੀ ਹੋਏਗਾ, ਇਹਨਾਂ ਨੂੰ ਜਿਹੜੀ ਇਹ ਹਿੰਦੁੱਤਵਾ ਫੋਰਸਿਸ ਨੇ, ਜਿਹੜੀਆਂ ਇਹ ਸਾਰੇ ਨੇਤਾ ਲੋਕ ਬੈਠੇ ਨੇ, ਇਹ ਬਹਾਨਾ ਲਾ ਕੇ ਕੋਰੀਡੋਰ ਦੀ ਇਨੀਸ਼ੀਏਟਿਵ ਨੂੰ ਇੱਕ ਕਿਲ ਕਰਨ ਦੀ ਕੋਸ਼ਿਸ਼ ਕਰਨਗੇ। ਔਰ ਅਲਟੀਮੇਟਲੀ ਇੱਕ ਹੀ ਕੁਐਸਚਨ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਨੇਤਾ ਲੋਕਾਂ ਨੂੰ, ਕਿ ਜਿਹੜੇ ਸਿੱਖ ਕਲਰਜੀ ਹੈਗੇ, ਜਿਹੜੇ ਸਿੱਖ ਰਿਲੀਜੀਅਸ ਲੀਡਰਸ ਹੈਗੇ ਨੇ, ਜਿਹੜੇ ਸਿੱਖ ਆਰਗਨਾਈਜੇਸ਼ਨਸ ਨੇ, ਇਹ ਨੇਮ ਕਰਨ ਉਹਨਾਂ ਵਿੱਚੋਂ, ਨੇਤਾ ਲੋਕ ਤਾਂ ਇਹ ਬੜੇ ਨੇਮ ਕਰ ਲੈਣਗੇ ਜੋ ਅਪੋਜ਼ ਟੂ ਦ ਫੀ ਨੇ, ਫੋਰ ਐਗਜ਼ਾਮਪਲ ਕਿ $20 ਨਹੀਂ ਹੋਣ, ਮੈਨੂੰ ਇਹਨੂੰ ਪੁੱਛੋ ਕਿ ਨੇਮ ਕਰਨ ਹੂ ਆਰ ਦਾ ਪੀਪਲ, ਜਿਹੜੇ ਸਾਡੇ ਜਥੇਦਾਰ ਨੇ ਸਿੱਖ ਆਰਗਨਾਈਜੇਸ਼ਨ, ਜਿਨ੍ਹਾਂ ਨੇ ਇਹ $20 ਫੀ ਨੂੰ ਅਪੋਜ਼ ਕਰਨ, ਨੇਮ ਕਰਨ ਪਹਿਲਾਂ। ਕਲੀਅਰ ਸਰ, ਨਾਮ ਦੱਸ ਸਕਦੇ ਤੁਸੀਂ? ਕੇਪੀ ਜੀ, ਹੁਣ ਹਰਦੀਪ ਸਿੰਘ, ਮੈਂ ਕੇਪੀ ਜੀ, ਤੁਸੀਂ ਹੁਣ ਇਹਨਾਂ ਨੇ ਗੱਲ ਕਰਤੀ ਹੈਗੀ ਹੈ ਵਿਕਰਮ ਜੀ ਨੇ, ਬਟ ਤੁਸੀਂ ਇਸ ਚੀਜ਼ ਨੂੰ ਦੇਖੋ ਕਿ ਇਹਦੀ ਅੱਗੇ ਜਿਹੜਾ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਗੱਲ ਕਰ ਰਹੇ, ਬਾਕੀ ਤਖਤਾਂ ਜਥੇਦਾਰ ਸਾਹਿਬ ਦੀ ਗੱਲ ਕਰ ਰਹੇ, ਉਹ ਸਿੱਖ ਪੰਥ ਦੇ ਸਿਰਮੌਰ ਸ਼ਖਸੀਅਤਾਂ ਨੇ, ਉਹਨਾਂ ਦੇ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ ਜਿਹੜੀ ਕਿ ਪੋਲੀਟੀਕਲ ਅਫੇਅਰਸ ਨੂੰ ਦੇਖਦੀ ਹੈਗੀ ਹੈ। ਸੋ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਚੀਜ਼ ਨੂੰ ਅਪੋਜ਼ ਕਰ ਰਹੀ ਹੈ, ਤਾਂ ਮੈਂ ਨਹੀਂ ਸਮਝਦਾ ਕਿ ਉਰੇ ਆ ਕੇ ਮੈਂ ਨੇਮ ਕਰਾਂ ਕਿ ਜੀ ਫਲਾਣੇ ਜਥੇਦਾਰ ਸਾਹਿਬ ਨੇ ਕਰਤਾ ਜਾਂ ਫਲਾਣੇ ਜਥੇਦਾਰ ਸਾਹਿਬ ਰਹਿ ਗਏ। ਦੂਜੀ ਗੱਲ, ਇਹ ਗੱਲਾਂ ਹਮੇਸ਼ਾ ਡਿਪਲੋਮੈਟਿਕ ਵੇ 'ਚ ਚੱਲਦੀਆਂ, ਨੇਸ਼ਨ ਟੂ ਨੇਸ਼ਨ ਹੀ ਚੱਲਦੀਆਂ ਨੇ। ਸੋ ਮੈਨੂੰ ਇਸ ਚੀਜ਼ 'ਤੇ ਬੜੀ ਉਰੇ ਆ ਕੇ ਤਾਜੁਬ ਹੈ, ਹੈਰਾਨੀ ਹੈ ਕਿ ਆਪਾਂ ਉਰੇ ਬਹਿ ਕੇ ਇਸ ਚੀਜ਼ ਨੂੰ ਕਿਉਂ ਕਰ ਰਹੇ ਹਾਂ ਕਿ ਇੰਡੀਆ ਇਸ ਚੀਜ਼ ਦੇ ਕਿਉਂ ਅਗੇਂਸਟ ਹੈ। ਅਗਰ ਤੁਸੀਂ $20 ਦੇ ਇੰਡੀਆ ਅਗੇਂਸਟ ਹੈ ਤਾਂ ਕਿਉਂ ਅਗੇਂਸਟ ਹੈ? ਕੀ ਗੱਲ, ਅਗਰ ਸਾਡੇ ਸ਼ਰਧਾਲੂਆਂ 'ਤੇ ਜਾਂ ਸਾਡੇ ਸਿਟੀਜ਼ਨਸ 'ਤੇ ਕੋਈ ਬੋਝ ਪੈ ਰਿਹਾ ਤਾਂ ਸਰਕਾਰ ਉਹਦੀ ਆਵਾਜ਼ ਵੀ ਨਾ ਚੱਕੇ। ਉੱਥੇ ਪਾਕਿਸਤਾਨ ਕਹਿ ਰਿਹਾ ਕਿ 5000 ਬੋਝ ਦੀ ਗੱਲ ਹਰਦੀਪ ਸਿੰਘ ਹਰੀ ਕਰਦੇ, ਉਹਦਾ ਤਾਂ ਜਵਾਬ ਹੀ ਦਿੰਦੇ। ਬਿਲਕੁਲ, ਕਿਹੜਾ ਮੇਰੇ ਨਾਲ ਦੱਸਣ ਜੀ ਆ ਕੇ ਕਿਤੇ 1500 ਰੁਪਏ ਕਿੱਥੇ ਹੈਗੀ, ਦੱਸੋ ਕਿੱਥੇ ਹੈਗੀ 1500। ਹਰਦੀਪ ਸਿੰਘ ਜੀ, ਹਰਦੀਪ ਸਿੰਘ ਜੀ ਤਿੰਨ ਵਾਰ ਤੋਂ ਮੈਂਬਰ ਹੈ ਐਸਜੀਪੀਸੀ ਦੇ, ਮੈਨੂੰ ਕਿ 1500 ਫੀਸ ਕਿਤੇ ਨਹੀਂ ਹੈਗੀ, ਚਾਹੇ ਮੈਂ ਇਹਨਾਂ ਨੂੰ ਕੋਈ ਜਿਹੜੀ ਹੈਗੀ ਨਾ, ਮਤਲਬ ਮੈਂ ਇਹਨਾਂ ਨਾਲ ਕੋਈ ਬਹਿਸ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਬਿਕੋਜ਼ ਇਹਨਾਂ ਦਾ ਆਪਦਾ ਪੱਧਰ ਹੈਗਾ। ਮੈਂ ਇਸ ਗੱਲ 'ਤੇ ਨਹੀਂ, ਐਸਜੀਪੀਸੀ ਦਾ ਜਿਹੜਾ ਜੋ ਹੈ ਨੇ, ਆਈ ਨੋ ਦਾ ਅਫੇਅਰਸ ਕਿਵੇਂ ਚੱਲਦੇ ਨੇ, ਰਾਈਟ। ਇੱਕ ਗੱਲ ਜਿਹੜੀ ਹੁਣ ਵਿਕਰਮ ਜੀ ਕਹਿ ਰਹੇ ਨੇ ਨਾ, ਤਾਂ ਇਹਨਾਂ ਨੇ ਕਿਹਾ ਜੀ ਵੀ ਐਸਜੀਪੀਸੀ ਨਾ ਕਹਿਤਾ, ਵਿਕਰਮ ਜੀ ਆਹ ਨਾ ਕੋ, ਸਵੇਰ ਨੂੰ ਉਹ ਕਹਿ ਦੇਣਗੇ, ਕਿਉਂਕਿ ਦੇ ਹੈਵ ਟੂ ਫੋਲੋ ਦਾ, ਦੇ ਹੈਵ ਟੂ ਟੋ ਦਾ ਲਾਈਨ। ਸੋ ਉਹ ਵੀ ਪੱਖ ਨਹੀਂ ਹੈ, ਮੈਂ ਇਸ ਗੱਲ 'ਤੇ ਵੀ ਨਹੀਂ, ਜੇ ਕੱਲ੍ਹ ਨੂੰ ਸਪੋਜ਼ ਕੋਈ ਜਥੇਦਾਰ ਸਾਹਿਬ ਵੀ ਕਹਿ ਦਿੰਦੇ ਨੇ, ਭਾਵੇਂ ਕੇਸਗੜ੍ਹ ਸਾਹਿਬ ਤੋਂ, ਭਾਵੇਂ ਅਕਾਲ ਤਖ਼ਤ ਸਾਹਿਬ ਤੋਂ, ਦਮਦਮਾ ਸਾਹਿਬ, ਕੋਈ ਕਹਿ ਵੀ ਦਿੰਦੇ ਨੇ, ਦੇ ਕੈਨ ਟੋ ਦਾ ਲਾਈਨ, ਇਟਸ ਨੋਟ ਅ ਬਿਗ ਥਿੰਗ ਜੀ। ਮੈਂ ਉਹ ਇੱਕ ਗੱਲ ਐਡ ਕਰਾਂਗਾ, ਤੇ ਰਹਿ ਗਿਆ ਕਿ ਇਹ ਇਕੱਲੀ ਇਸ਼ੂ ਨਹੀਂ ਹੈ। ਮੈਂ ਤਾਂ ਕਹਿੰਦਾ ਕਿ ਅਕਾਲੀ ਦਲ ਆਪਣੇ ਭਾਈਵਾਲਾਂ ਨੂੰ ਕਹਿ ਕੇ ਤੇ ਉੱਥੇ ਇਸੇ ਪਾਵੇ ਬਲਕਿ ਗੱਲ ਹੋਣੀ ਹੈ, ਦੁਵੱਲੇ ਗੱਲਬਾਤ ਦੇ ਵਿੱਚ ਕਰਾ ਲਵੇ ਘੱਟ, ਤੇ ਕੋਈ ਬੁਰਾਈ ਨਹੀਂ ਹੈਗੀ, ਘੱਟ ਜਾਏਗਾ ਹੋਰ ਚੰਗੀ ਗੱਲ ਹੈਗੀ ਹੈ, ਜੇ ਨਹੀਂ ਹੈਗਾ ਤਦ ਵੀ ਐਡੀ ਵੱਡੀ ਗੱਲ ਨਹੀਂ ਹੈ। ਪਰ ਐਟ ਦਾ ਸੇਮ ਟਾਈਮ ਜਜ਼ੀਆ, ਮੈਂ ਫੇਰ ਕਹਿ ਦਾਂ ਕਿ GST ਜਜ਼ੀਆ ਹੈ, ਗੁਰੂ ਨਾਨਕ ਪਾਤਸ਼ਾਹ ਦੇ ਚਲਾਏ ਹੋਏ ਲੰਗਰ ਤੇ ਐਟਲੀਸਟ ਇਸੇ 550 ਸਾਲਾਂ ਤੇ ਹੀ ਹੋ ਜਾਏ ਕਿ ਜਿਸ ਤਰੀਕੇ ਨਾਲ ਕੁਝ ਇੱਕ ਹੋਰ ਟੈਂਪਲਸ ਨੂੰ ਜਿਹੜਾ ਹੈਗਾ ਇਸ 'ਚੋਂ ਐਕਸਕਲੂਡ ਕੀਤਾ ਗਿਆ, ਅਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਲੰਗਰ ਹੈ, ਗੁਰੂ ਨਾਨਕ ਪਾਤਸ਼ਾਹ ਦਾ ਚਲਾਇਆ ਹੋਇਆ ਉਹ ਲੰਗਰ ਜਿਹੜਾ ਹੈਗਾ ਹੈ, ਉਸ ਦੇ ਉੱਤੇ GST ਜਿਹੜਾ 550 ਸਾਲੇ 'ਤੇ ਹੀ ਕਰ ਦੇਵੇ, ਜਿਹੜੀ ਹਟਾ ਦਿੱਤਾ ਜਾਵੇ, ਜੇ ਲੰਗਰ ਤੋਂ GST ਹੈ ਜਿਹੜਾ ਹਟਾਇਆ ਜਾਵੇ, ਇਸ ਵਾਲ ਦਾ ਜਵਾਬ ਕੀ ਦਊਗਾ? ਇਹ ਤਾਂ ਸਰਕਾਰ ਨੇ ਕਹਿ ਦਿੱਤਾ, ਬੀਬਾ ਹਰਸਿਮਰਤ ਕਿੰਨੀ ਵਾਰ ਤਾਂ ਸਟੇਟਮੈਂਟ, ਨਹੀਂ ਨਹੀਂ ਉਹ ਦੇਖੋ ਮਿਸਗਾਈਡਿੰਗ ਗੱਲਾਂ ਨੇ ਜਿਹੜੀਆਂ ਨੇ, ਕਿ ਜਿਸ ਤਰੀਕੇ ਨਾਲ ਇੱਕ ਦੋ ਟੈਂਪਲਸ ਦੇ ਜਿਸ ਤਰੀਕੇ ਨਾਲ ਰਾਈਟ ਫਰੋਮ ਬਿਗਨਿੰਗ ਉਸ ਨੂੰ ਐਕਸਕਲੂਡ ਕੀਤਾ ਗਿਆ, ਬਿਕੋਜ਼ ਗੁਰੂ ਨਾਨਕ ਪਾਤਸ਼ਾਹ ਦੇ ਲੰਗਰ, ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰ, ਬਿਲਕੁਲ ਹੀ ਹੁਣ ਡਿਬੇਟ, ਇਹ ਬਿਲਕੁਲ ਹੀ ਪਤਾ ਨਹੀਂ ਕਿੱਥੋਂ ਇਹ ਗੱਲ ਕਹਿ ਰਹੇ ਨੇ, ਕਿਉਂ ਨਹੀਂ ਐਕਸਕਲੂਡ ਹੈਗਾ ਦੱਸੋ? ਹਰਿਮੰਦਰ ਸਾਹਿਬ ਦਾ ਕਿੱਥੇ ਤੁਸੀਂ, ਸੈਂਟਰ ਗਵਰਨਮੈਂਟ ਦਾ ਸ਼ੇਅਰ ਹਮੇਸ਼ਾ ਹਰਿਮੰਦਰ ਸਾਹਿਬ ਦੇ ਅਕਾਊਂਟ 'ਚ ਵਾਪਸ ਆ ਰਿਹਾ, ਪੰਜਾਬ ਸਰਕਾਰ ਦਾ ਨਹੀਂ ਆ ਰਿਹਾ? ਹਰਦੀਪ ਜੀ ਫੈਕਚੁਅਲੀ ਇਨਕਰੈਕਟ ਗੱਲ ਨੂੰ ਬਿਲਕੁਲ ਬੈਠ ਕੇ ਨਾ ਕਰੋ, ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਹਰਿਮੰਦਰ ਸਾਹਿਬ ਦਾ GST ਕੀ ਮਾਫ ਨਹੀਂ ਹੈਗਾ? ਤੁਸੀਂ ਇਸ ਗੱਲ ਨੂੰ ਨਹੀਂ ਮਾਫ ਹੈਗਾ? ਇੱਕ ਸੁਣੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਨਾ, ਮੈਂ ਉਹੀ ਕਹਿੰਦਾ ਕਿ ਅਕਾਲੀ ਦਲ ਹੈ ਆਪਣੀ ਜਦੋਂ ਪਰੰਪਰਾਵਾਂ ਨੂੰ ਛੱਡ ਬੈਠਦਾ ਹੈ ਨਾ, ਤੇ ਉਦੋਂ ਉਸ ਕੋਲ ਸਭ ਕੁਝ ਖਤਮ ਹੋ ਜਾਂਦਾ ਹੈ। ਕੇਪੀ ਜੀ ਸਰ, ਇੱਕ ਸੈਕਿੰਡ, ਇੱਕ ਮਿੰਟ, ਇਹਨੂੰ ਜਵਾਬ ਦੇਣ ਤੋਂ ਫਿਰ ਮੈਂ ਉਹ ਸੁਣਾਉਂਗਾ। ਹਾਂ ਬੋਲੋ। ਗੁਰੂ ਸਾਹਿਬ ਦੇ ਕੋਲ, ਪੰਚਮ ਪਾਤਸ਼ਾਹ ਦੇ ਕੋਲ, ਜੇਕਰ ਉਸ ਵਕਤ ਦੀ ਹਕੂਮਤ ਪਹੁੰਚਦੀ ਹੈ ਤੇ ਉਹ ਕਹਿੰਦੀ ਹੈ ਕਿ ਲੰਗਰ ਦੇ ਵਾਸਤੇ ਅਸੀਂ ਤੁਹਾਨੂੰ ਕੁਝ ਦੇਣਾ ਚਾਹੁੰਦੇ ਹਾਂ, ਇਹ ਜਗੀਰਾਂ ਲਗਾਉਣਾ ਚਾਹੁੰਦੇ ਹਾਂ, ਪਾਤਸ਼ਾਹ ਇਸ ਗੱਲ ਨੂੰ ਇਨਕਾਰ ਕਰ ਦਿੰਦੇ ਨੇ। ਉਹ ਕੀ ਹੈ ਕਿ ਇਹ ਕਿਸੇ ਦੀ ਖੈਰਾਤ ਤੇ ਚੱਲਣ ਵਾਲੀ ਚੀਜ਼ ਨਹੀਂ ਹੈ, ਇਹ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਤੇ GST ਲੱਗਦਾ ਪਿਆ, GST ਜਦੋਂ ਤੁਸੀਂ ਵਾਪਸ ਲੈਣੇ ਹੋ, GST ਰਿਕਵੈਸਟ ਕਰਨਾ, ਨਹੀਂ ਰਿਕਵੈਸਟ, ਇੱਕ ਮਿੰਟ ਪਲੀਜ਼, GST ਜੀ, ਲੰਗਰ ਤੇ GST ਲੱਗਦਾ ਪਿਆ,
ਲੰਗਰ ਤੇ ਜੀਐਸਟੀ ਹੈ, ਬਾਅਦ ਚ ਰਿਫੰਡ ਹੁੰਦਾ ਪਿਆ, ਬਾਅਦ ਰਿਫੰਡ ਹੁੰਦਾ, ਬਾਅਦ ਚ ਰਿਫੰਡ ਹੁੰਦਾ ਪਿਆ, ਇਟਸ ਅ ਰਿਕੁਐਸਟ। ਠੀਕ ਠੀਕ, ਜੋ ਤੁਸੀਂ ਰਿਕੁਐਸਟ ਫਾਈਲ ਕਰਦੇ ਹੋ ਤੁਸੀਂ ਕਹਿੰਦੇ ਵੀ ਜੀਐਸਟੀ ਲੱਗਣਾ ਹੀ ਨਹੀਂ ਚਾਹੀਦਾ। ਨੋ ਨੋ, ਜੀਐਸਟੀ ਲੱਗਣਾ ਹੀ ਨਹੀਂ ਚਾਹੀਦਾ। ਜਿਸ ਤਰੀਕੇ ਨਾਲ ਥੋੜਾ ਬ੍ਰੇਕ ਲਊਗਾ, ਬ੍ਰੇਕ ਤੋਂ ਵਾਪਸ ਆਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਬਹੁਤ ਸਾਰੇ ਸਵਾਲ ਇਹੋ ਜਿਹੇ ਹੈਗੇ ਆ। ਮੈਂ ਆ ਰਿਹਾ ਆ ਰਿਹਾ ਆ ਰਿਹਾ, ਪਲੀਜ਼ ਪਲੀਜ਼ ਆ ਰਿਹਾ। ਕਿਵੇਂ ਹੋਣਗੇ ਕਰਤਾਰਪੁਰ ਦਰਸ਼ਨ? ਆਮ ਲੋਕ ਦੁਬਧਾ ਵਿੱਚ ਹੈ ਕੀ ਆ, ਦੁਬਧਾ ਇਸ ਗੱਲ ਦੀ ਵੀ ਹੈ ਕੀ ਆ ਕਿ ਕਿਸ ਤਰੀਕੇ ਨਾਲ ਟੈਕਸ ਵਸੂਲੇ ਜਾ ਰਹੇ ਹੈਗੇ, ਕਿਸ ਤਰੀਕੇ ਨਾਲ ਟੋਲ ਟੈਕਸ ਵਸੂਲੇ ਜਾ ਰਹੇ ਹੈਗੇ, ਕਿਸ ਤਰੀਕੇ ਨਾਲ ਸਰਵਿਸ ਫੀਸ ਲੱਗ ਰਹੀ ਹੈਗੀ ਹੈ, ਬਹਿਸ ਜਿਹੜੀ ਇੱਥੇ ਆ ਕੇ ਟਿੱਕੀ ਹੈਗੀ ਆ। ਪਰ ਜਿਹੜੀ ਆਮ ਸੰਗਤ ਦੀ, ਸ਼ਰਧਾਲੂਆਂ ਦੀ ਭਾਵਨਾਵਾਂ ਹੈਗੀਆਂ, ਉਹਨਾਂ ਭਾਵਨਾਵਾਂ 'ਤੇ ਸਿਰਫ ਸਿਆਸਤ ਹੋ ਰਹੀ ਆ। ਉਹਨਾਂ ਨੂੰ ਹਜੇ ਵੀ ਕੁਝ ਨਹੀਂ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਕਿਵੇਂ ਜਾਣਾ ਹੈਗਾ। ਅਤੇ ਬਿਕਰਮਜੀਤ ਥਰੀ ਜਿਹੜੀ ਗੱਲ ਕਹਿੰਦੇ ਹੈਗੇ, ਜਿਹੜਾ ਤਰਕ ਉਹਨਾਂ ਵਿੱਚ ਉਸ ਵਿੱਚ ਦਮ ਹੈਗਾ ਕਿ ਪਹਿਲੀ ਵਾਰੀ ਹੈ, ਪਹਿਲੀ ਵਾਰੀ ਥੋੜ੍ਹੀਆਂ ਜਿਹੀਆਂ ਔਕੜਾਂ ਆਉਂਦੀਆਂ ਹੈਗੀਆਂ, ਪਰ ਕਰਤਾਰਪੁਰ ਲਾਂਘਾ ਤਾਂ ਖੋਲ੍ਹਣ ਦੇ ਲਈ ਸਾਰੇ ਤਾਂ ਇੱਕੋ ਪਲੇਟਫਾਰਮ 'ਤੇ ਆ ਜਾਣ ਕਿ ਅਸੀਂ ਲਾਂਘਾ ਖੋਲ੍ਹਣ ਲਈ ਤਿਆਰ ਹੈਗੀਆਂ। ਇੰਨੀ ਤਰੀਕ ਨੂੰ ਉਦਘਾਟਨ ਹੋ ਜਾਵੇਗਾ, ਇੰਨੀ ਤਰੀਕ ਨੂੰ ਸੰਗਤ ਉੱਧਰ ਜਾਣੀ ਸ਼ੁਰੂ ਹੋ ਜਾਵੇਗੀ। ਇੱਕ ਤਰੀਕ ਉਹ ਤਾਂ ਦੱਸ ਦੇਣੀ ਚਾਹੀਦੀ ਹੈ, ਬਾਕੀ ਦਿਨ ਰਹਿ ਕੇ ਨੇ 28। ਬ੍ਰੇਕ ਤੋਂ ਵਾਪਸ ਆ ਰਹੇ ਕਿਵੇਂ ਹੋਣਗੇ ਕਰਤਾਰਪੁਰ ਦਰਸ਼ਨ? ਸਵਾਲ ਪਰੰਪਰਾ 'ਤੇ ਆ ਗਏ ਹੈਗੇ, ਜੋ ਪਰੰਪਰਾ ਦੇ ਸਵਾਲ ਹੋਣ 'ਤੇ ਫਿਰ ਸਵਾਲ ਇਹ ਪੁੱਛਣਾ ਪੈਂਦਾ, ਕਰਤਾਰਪੁਰ ਲਾਂਘੇ ਜ਼ਰੀਏ ਦਰਸ਼ਨ ਲੋਚਦੀ ਸੰਗਤ ਨੂੰ ਦੁਬਧਾ 'ਚ ਕਿਸ ਨੇ ਪਾਇਆ, ਕਿਹੜੀ ਪਰੰਪਰਾ ਜਿਹੜੀ ਉਹ ਦੁਬਧਾ 'ਚ ਪਾ ਰਹੀ ਹੈਗੀ ਹੈ, ਕੀ ਪਰੰਪਰਾ ਇਹ ਹੈ ਜਾਂ ਨਹੀਂ, ਜਾਂ ਸਿਰਫ ਪਰੰਪਰਾ ਖੜੀ ਕੀਤੀ ਜਾ ਰਹੀ ਹੈਗੀ ਹੈ। ਕਲੇਰ ਸਾਹਿਬ, ਹਾਂ ਕੀ ਕਹਿਣਾ ਚਾਹ ਰਹੇ, ਫਟਾਫਟ ਕਹੀਓ ਪਲੀਜ਼। ਕੇ ਪੀ ਜੀ, ਜਿਹੜੀ ਹਰਦੀਪ ਜੀ ਨੇ ਗੱਲ ਕਹੀ ਹੈ ਕਿ ਹਰਿਮੰਦਰ ਸਾਹਿਬ ਦੇ ਲੰਗਰ 'ਤੇ ਮੌਜੂਦਾ ਸੈਂਟਰ ਸਰਕਾਰ ਨੇ GST ਲਾਇਆ ਹੋਇਆ ਹੈ, ਇਹ ਬਿਲਕੁਲ ਫੈਕਚੁਅਲੀ ਇਨਕਰੈਕਟ ਨੇ। GST ਰਿਫੰਡ ਹੁੰਦਾ, ਉਹਦਾ ਹੁਣ ਮੈਂ ਤੁਹਾਨੂੰ ਰੀਜ਼ਨ ਦੇ ਦਿੰਦਾ ਕਿ ਕਿਵੇਂ ਹੈ। ਜਿੰਨੀ ਤੁਹਾਡੀ ਪਰਚੇਜ਼ ਆ ਉਹ ਸਾਰੀ ਤੁਸੀਂ ਲੋਕਲ ਮਾਰਕੀਟ 'ਚੋਂ ਕਰ ਰਹੇ ਹੈਗੇ, ਉਹ ਪ੍ਰੋਡਕਟਸ 'ਤੇ ਆਲਰੇਡੀ ਸੈਂਟਰ ਅਤੇ ਸਟੇਟ ਦਾ GST ਲੱਗਿਆ ਹੁੰਦਾ। ਸੋ ਅਗਰ ਤੁਸੀਂ ਹੁਣ ਲੋਕਲ ਮਾਰਕੀਟ 'ਚੋਂ ਸਮਾਨ ਖਰੀਦ ਰਹੇ ਹੋ ਲੰਗਰ ਵਾਸਤੇ, ਤਾਂ ਨੈਚੁਰਲੀ ਉਹ ਦੁਕਾਨਦਾਰ ਨੇ GST ਦਿੱਤਾ ਹੋਇਆ, ਉਹਨੇ ਆਪਣਾ GST ਲੈਣਾ। ਸੋ ਹੁਣ ਸਰਕਾਰ ਨੇ, ਸੈਂਟਰ ਸਰਕਾਰ ਨੇ ਆਪਣਾ ਹਿੱਸਾ ਰਿਫੰਡ ਕਰ ਦੇਣਾ ਤੁਹਾਨੂੰ ਕਿ ਲੰਗਰ 'ਤੇ GST ਮਾਫ਼ ਹੈ, ਸਟੇਟ ਨੇ ਆਪਣਾ ਰਿਫੰਡ ਕਰ ਦੇਣਾ। ਸੋ ਇਹਦਾ ਹੋਰ ਕੋਈ ਤਰੀਕਾ ਹੀ ਹੈ ਨਹੀਂ। ਜੇ ਮੈਂ ਇਹ ਗੱਲ ਕਹਾਂ ਕਿ ਹੁਣ ਜਾਂ ਤਾਂ ਕੋਈ ਸਰਕਾਰ, ਇੱਕ ਮਿੰਟ ਅਖਿਲੇਸ਼ ਸਾਹਿਬ, ਸਵਾਲ ਇਹ ਹੈਗਾ ਕਿ ਲੰਗਰ 'ਤੇ ਟੈਕਸ ਵਾਲੀ ਪਰੰਪਰਾ ਸੀ ਜਾਂ ਉਸ ਪਰੰਪਰਾ ਨੂੰ ਖੜਾ ਕੀਤਾ ਜਾ ਰਿਹਾ? KPG ਇਹ ਸ਼ੁਰੂ ਤੋਂ ਚੱਲੇ ਆ ਰਿਹਾ, ਜਿੰਨਾ ਤੁਸੀਂ GST ਹੁਣ ਆ ਗਿਆ, ਪਹਿਲਾਂ ਤੁਸੀਂ ਦੂਜਾ ਸੇਲ ਟੈਕਸ ਦੇ ਰਹੇ ਸੀ। ਪਹਿਲੇ ਸੇਲ ਟੈਕਸ ਹੀ ਇਹ ਸਿੰਪਲ ਇੱਕ ਲੈਟਰ ਇਸ਼ੂ ਗਵਰਨਮੈਂਟ ਵੱਲੋਂ ਸੀ, ਤੇ ਉਹ ਲੈਟਰ ਜਿਹੜੀ ਹੈ ਨਾਲ ਲਗਾ ਦਿੱਤੀ ਜਾਂਦੀ ਸੀ, ਤੇ ਉਸ ਤੇ ਕੋਈ ਟੈਕਸ ਨਹੀਂ ਸੀ। ਹੁਣ ਜਿੰਨਾ ਤੁਸੀਂ ਲੋਕਲ ਮਾਰਕੀਟ, KPG ਇਹ ਗੱਲ ਨੂੰ ਨਾ ਸ਼ਬਦਾਂ ਦੇ ਹੇਰਫੇਰ 'ਚ ਆਪਾਂ ਨਾ ਪਈਏ, ਜਿਹੜਾ ਤੁਸੀਂ ਲੋਕਲ ਮਾਰਕੀਟ 'ਚੋਂ ਸਮਾਨ ਖਰੀਦੋ, GST ਐਡਡ ਹੈ, ਛੋਟੀਆਂ ਨੇ, ਉਹ ਰਿਫੰਡ ਹੀ ਹੋਊਗਾ, ਇਹਦਾ ਹੋਰ ਕੋਈ ਨਹੀਂ। KPG ਮੈਂ ਤੇ ਸ਼ਾਇਦ ਇੱਕ ਮਿੰਟ ਦੀਪ ਜੀ, ਮੇਰੀ ਗੱਲ ਪੂਰੀ ਹੋ ਗਈ, ਪਲੀਜ਼ ਤੁਸੀਂ ਆਪਣੀ ਬਾਤ ਕਿਉਂ, ਮੈਂ ਬੇਨਤੀ ਕਰਦਾ ਤੁਹਾਨੂੰ, ਜੋ ਤੁਸੀਂ ਕਹਿ ਰਹੇ ਹੋ ਮੈਨੂੰ ਨਹੀਂ ਲੱਗਦਾ ਹਿੰਦੁਸਤਾਨ ਦੇ ਵਿੱਚ, ਇੱਕ ਤੁਸੀਂ ਮੈਨੂੰ ਧਾਰਮਿਕ ਸੰਸਥਾ ਦਾ, ਮੰਦਿਰ ਦਾ, ਗੁਰਦੁਆਰਾ ਸਾਹਿਬ ਦਾ ਨਾਂ ਲੈ ਦਿਓ ਜਿੱਥੇ ਮੁੱਢ ਤੋਂ ਹੀ GST ਕੁਛ ਨਾ ਹੋਵੇ, ਹਰ ਇੱਕ ਜਗ੍ਹਾ ਰਿਫੰਡ ਹੋ ਰਿਹਾ। ਇਹ ਅਗਰ ਨੈਸ਼ਨਲ ਇੱਕ ਪਾਲਿਸੀ ਹੈਗੀ, ਉਹਦੇ ਤਹਿਤ GST ਰਿਫੰਡ ਹੋ ਰਿਹਾ। ਦੂਜੀ ਗੱਲ, ਇਹਨਾਂ ਨੇ ਕਹੀ ਕਿ ਜੀ ਅਕਾਲੀ ਦਲ ਨੇ ਕਦੇ ਵਿਰੋਧ ਨਹੀਂ ਕੀਤਾ, ਅਕਾਲੀ ਦਲ ਦੇ ਵਿਰੋਧ ਕਰਨ ਦੇ ਬਾਅਦ ਹੀ ਇਹਨੂੰ ਉਹਦਾ ਰਿਫੰਡ ਆਉਣਾ ਸ਼ੁਰੂ ਹੋਇਆ GST ਨੂੰ। ਸੋ ਇਹ ਗੱਲ ਕਹਿਣੀ ਨਹੀਂ ਕਿ ਅਕਾਲੀ ਦਲ ਨੇ ਲੰਗਰ ਤੇ GST ਦਾ ਵਿਰੋਧ ਨਹੀਂ ਕੀਤਾ, ਇਹ ਬਿਲਕੁਲ ਗਲਤ ਹੈ। ਠੀਕ ਹੈ, ਹਾਂਜੀ ਵਿਕਰਮ ਜੀ, ਮੈਂ ਆ ਰਿਹਾ। ਆਈ ਥਿੰਕ ਵਾਟ ਮਿਸਟਰ ਕਲੇਅਰ ਇਜ਼ ਸੇਇੰਗ ਇਜ਼ ਰਾਈਟ, ਕਿਉਂਕਿ ਜਿਹੜੀ GST ਲਾਈ ਹੈ ਸਰਕਾਰ ਨੇ, ਇਟਸ ਅ ਵੈਰੀ ਕੰਪਲਿਕੇਟਡ ਟੈਕਸੇਸ਼ਨ ਸਿਸਟਮ। ਸੋ ਟੂ ਕੰਪਲੀਟਲੀ ਐਕਸਕਲੂਡ ਵਨ ਇੰਸਟੀਟਿਊਸ਼ਨ ਕਿ ਇਹਨੂੰ ਲੱਗੇਗਾ ਨਹੀਂ, ਆਈ ਥਿੰਕ ਇਟ ਇਜ਼ ਨੋਟ ਫੀਜ਼ੀਬਲ। ਆਈ ਥਿੰਕ ਇਜ਼ ਰਾਈਟ, ਉਹਦੇ ਵਿੱਚ ਕਾਫੀ ਟੈਕਨੀਕਲ ਕੰਪਲੀਕੇਸ਼ਨਸ ਨੇ। ਸੋ ਆਈ ਥਿੰਕ ਵੀ ਸ਼ੁੱਡ ਗਿਵ ਹਿਮ ਦ ਬੈਨੀਫਿਟ ਆਫ ਡਾਊਟ ਔਨ ਦੈਟ। ਆਈ ਥਿੰਕ ਇਹਦੇ ਵਿੱਚ ਇਟਸ ਫੇਅਰ ਇਨਫ ਕਿ ਇਫ ਦੀ ਜਿਹੜਾ GST ਹਰਿਮੰਦਰ ਸਾਹਿਬ ਦੇ ਪੇ ਕਰਦੇ ਨੇ ਔਨ ਇਟ, ਇਟ ਇਜ਼ ਰੀਫੰਡਡ, ਕਿਉਂਕਿ ਇਟਸ ਵੈਰੀ ਡਿਫੀਕਲਟ ਟੂ ਐਕਸਕਲੂਡ ਕਿ ਜਦੋਂ ਸਪੋਜ਼ਿੰਗ ਹੁਣ ਜਾ ਕੇ ਮਾਰਕੀਟ ਜਾ ਕੇ ਉਹ ਆਟਾ ਖਰੀਦਦੇ ਨੇ, ਉਹ ਤਾਂ GST 'ਤੇ ਲੱਗਿਆ ਹੈ, ਉਹਨੇ ਜਿਹੜੇ ਟ੍ਰੇਡਰ ਨੇ ਵੇਚਣਾ ਉਹਨੇ ਸ਼ੋ ਕਰਨਾ ਸਾਰਾ। ਸੋ ਆਈ ਥਿੰਕ ਇਟਸ ਵੀ ਸ਼ੁੱਡ ਬੀ ਵੈਰੀ ਕਲੀਅਰ। ਠੀਕ ਹੈ, ਇਹਦੇ ਉੱਤੇ ਡਿਫਰੈਂਟ ਵਿਊਜ਼ ਨੇ, ਇਹ ਮੈਂ ਇਹ ਬਹਿਸ ਦਾ ਵਿਸ਼ਾ ਨਹੀਂ ਹੈ। ਮੈਂ ਤੁਹਾਨੂੰ ਇਸਦੇ ਫੈਕਟਸ ਦੇ ਦਾਂਗਾ ਕਿ ਜਦੋਂ ਸਟਾਰਟ ਦਾ ਹੈਗਾ ਉਸ ਵਕਤ ਜਿਹੜੀਆਂ ਨੇ ਰਿਲੀਜੀਅਸ ਇੰਸਟੀਟਿਊਸ਼ਨਸ ਕਿਹੜੀਆਂ ਕਿਹੜੀਆਂ ਨੇ ਐਕਸਕਲੂਡ ਕੀਤੀਆਂ, ਆਈ ਵਿਲ ਗਿਵ ਯੂ ਦਾ ਡਾਕੂਮੈਂਟਸ ਰਿਗਾਰਡਿੰਗ ਦੈਟ। ਠੀਕ ਹੈ, ਇੱਕ ਨੰਬਰ 2, ਮੈਂ ਤਾਂ ਇਹ ਹੈ ਕਿ ਉਦੋਂ ਵੀ ਸਾਨੂੰ ਐਡੀ ਵੱਡੀ ਕੋਈ ਅਸੀਂ ਤਰਲਿਆਂ ਵਾਲੀ ਗੱਲ ਨਹੀਂ ਸੀ। ਮੈਂ ਮੇਰਾ ਇਹ ਵਿਊ ਸੀ, ਮੈਂ ਉਦੋਂ ਤੁਹਾਡੇ ਚੈਨਲ ਰਾਹੀਂ ਵੀ ਕਿਹਾ SGPC ਨੂੰ ਕਿ ਇਹ ਸੈਂਟਰ ਗਵਰਨਮੈਂਟ ਨੂੰ ਕੋਈ ਤਰਲਿਆਂ ਦੀ ਜ਼ਰੂਰਤ ਨਹੀਂ ਹੈ, ਰਾਦਰ SGPC ਨੂੰ, ਕਿਉਂਕਿ ਉਹ ਗੁਰੂ ਨਾਨਕ ਪਾਤਸ਼ਾਹ ਦਾ ਦਰਬਾਰ ਆ, ਉੱਥੋਂ 'ਤੇ ਆਵਾਜ਼ ਰੇਜ਼ ਹੋਣੀ ਚਾਹੀਦੀ ਸੀ ਦਿੱਲੀ ਦੇ ਖਿਲਾਫ ਕਿ ਜਿਹੜਾ ਇਹ 23%, 28%, ਵਟ ਐਵਰ 18%, 23% ਐਂਡ ਕਿੱਥੇ ਤੱਕ ਟੈਕਸਿਸ, ਇਹ ਟੂ ਮੱਚ ਨੇ ਇੰਡੀਅਨ, ਬਿਲਕੁਲ ਹੋਈ ਪੂਰੇ ਮੁਲਕ ਦੇ, ਬਿਲਕੁਲ ਹੋਈ ਨਹੀਂ ਵੀ ਜਿਹੜਾ ਹੈਗਾ ਵੱਡੀ ਜਿਹੜੀ ਐਡਾ ਵੱਡਾ ਜਿਹੜਾ ਬੋਝ ਹੈ ਲੋਕਾਂ ਦੇ ਉੱਤੇ ਗੁਰੂ ਨਾਨਕ ਦੇ ਦਰਬਾਰ ਤੋਂ, ਤਾਂ ਇਹ ਜਾਣੀ ਚਾਹੀਦੀ ਸੀ ਕਿ ਇਸ ਨੂੰ ਘਟਾਓ। ਇੱਕੋ ਹੀ ਗੱਲ ਕਹਿਣਾ ਕਿ ਸਰਦਾਰ ਹਰਦੀਪ ਸਿੰਘ ਜੀ ਜਿਹੜੀ ਗੱਲ ਕਹਿ ਰਹੇ ਆ ਉਹ ਕਾਫੀ ਹੱਦ ਤੱਕ ਠੀਕ ਆ।
GST ਜਿਨ੍ਹਾਂ ਦੀ ਮਾਫ਼ ਕੀਤੀ ਗਈ ਸੀ ਉਹ ਉਹਦੇ 'ਚ ਦਰਬਾਰ ਸਾਹਿਬ ਦਾ ਹਰਿਮੰਦਰ ਸਾਹਿਬ ਦਾ ਨਾਂ ਨਹੀਂ ਸੀ ਅਤੇ ਉਹ ਬਾਅਦ 'ਚ ਬਾਦਲ ਸਾਹਿਬ ਨੇ ਜਾ ਕੇ ਕੇਂਦਰ ਸਰਕਾਰ ਨਾਲ ਗੱਲ ਕੀਤੀ ਬਾਕੀ ਵੀ ਬਹੁਤ ਲੋਕਾਂ ਨੇ ਕੀਤੀ ਉਹਨਾਂ ਨੇ ਵੀ ਜਾਇਜ਼ ਸਮਝਿਆ ਫਿਰ ਹੋਇਆ ਵਿਕਰਮਜੀਤ ਲਾਸਟ ਕਮੈਂਟ ਮੈਨੂੰ ਇਸ ਟੋਪਿਕ 'ਤੇ ਚਾਹੀਦੇ ਆ ਕਿ ਕਰਤਾਰਪੁਰ ਦੇ ਦਰਸ਼ਨ ਕਿਵੇਂ ਹੋਣਗੇ ਤਰੀਕ ਹੈ ਜਿਹੜੀ ਉਹ ਮੁਕਰਰ ਕਰਨ ਵਾਲਾ ਉਹੀ ਉਹੀ ਤਾਂ ਨਹੀਂ ਸਭ ਕੁਛ ਆ ਰਿਹਾ ਜਿਹੜਾ ਕਰਤਾਰਪੁਰ ਲਾਂਘੇ ਅਤੇ ਨੀਂਹ ਪੱਥਰ ਵੇਲੇ ਹੋਇਆ ਸੀਗਾ 26 ਤੇ 28 ਨਵੰਬਰ ਕਿਤੇ ਉਹੀ ਤਾਂ ਨਹੀਂ ਇਸ ਵਿੱਚ ਵੀ ਪਲੇਅ ਕੀਤਾ ਜਾਂਦਾ ਕਿ ਐਜ਼ ਲੌਂਗ ਐਜ਼ ਸਾਡੇ ਪ੍ਰਧਾਨ ਮੰਤਰੀ ਜੀ ਇਜ਼ ਕਲੀਅਰ ਅਬਾਊਟ ਇਟ ਪਾਕਿਸਤਾਨ ਇਜ਼ ਪੋਲੀਟੀਕਲੀ ਕਲੀਅਰ ਅਬਾਊਟ ਇਟ ਔਰ ਪਾਕਿਸਤਾਨ ਨੂੰ ਵੀ ਇਹ ਧਿਆਨ ਰੱਖਣਾ ਪਏਗਾ ਕਿ ਕਰਤਾਰਪੁਰ ਇਨੀਸ਼ੀਏਟਿਵ ਨੂੰ ਆਪਣੇ ਜੀਓਪੋਲੀਟੀਕਲ ਗੇਮ ਵਿੱਚ ਨਾ ਇਨਵੋਲਵ ਕਰਨ ਔਰ ਉਹਨੂੰ ਇੱਕ ਪੋਲੀਟੀਕਲ ਟੂਲ ਨਾ ਯੂਜ਼ ਕਰਨ ਔਰ ਦੂਜੀ ਗੱਲ ਇਹ ਜਿਹੜੇ ਖਾਲਿਸਤਾਨੀ ਟੈਰਰਿਸਟ ਨੇ ਗੋਪਾਲ ਚਾਵਲਾ T20 ਵਾਲੇ ਜਿਹੜਾ ਇਹ ਪੰਨੂ ਪੰਨੂ ਆਉਂਦਾ ਹੈਗਾ ਹੀ ਸ਼ੁੱਡ ਨੋਟ ਬੀ ਅਲਾਊਡ ਟੂ ਇੰਟਰਫੇਅਰ ਇਨ ਦਾ ਕਰਤਾਰਪੁਰ ਕੋਰੀਡੋਰ ਕਿਉਂ ਕਿਉਂਕਿ ਇੱਥੇ ਜਿਹੜੇ ਇੰਡੀਆ ਵਿੱਚ ਹਿੰਦੁੱਤਵਾ ਫੋਰਸਿਸ ਬੈਠੀਆਂ ਨੇ ਉਹ ਐਡਵਾਂਟੇਜ ਲੈ ਕੇ ਕਰਤਾਰਪੁਰ ਕੋਰੀਡੋਰ ਨੂੰ ਕਿਲ ਕਰਨ ਦੀ ਕੋਸ਼ਿਸ਼ ਕਰਨਗੇ ਦੂਜਾ ਜਿਹੜਾ ਪੁਆਇੰਟ ਇੰਪੋਰਟੈਂਟ ਪੁਆਇੰਟ ਇਨ ਕਰਤਾਰਪੁਰ ਇਜ਼ ਕਾਉਂਸਲਰ ਐਕਸੈਸ ਟੂ ਆਰ ਪਿਲਗ੍ਰਮਸ ਜਿਹੜੇ ਸਾਡੇ ਪਿਲਗ੍ਰਮਸ ਜਾਣਗੇ ਕਰਤਾਰਪੁਰ ਸਾਹਿਬ ਦਰਸ਼ਨ ਦੇਣ ਲਈ ਉੱਥੇ ਇੰਡੀਆ ਦਾ ਕਾਉਂਸਲਰ ਐਕਸੈਸ ਇਹ ਵੀ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈ ਜਿੱਥੇ ਪਾਕਿਸਤਾਨ ਉਹ ਵਿਰੋਧ ਪਾਕਿਸਤਾਨ ਮੰਨ ਨਹੀਂ ਰਿਹਾ ਧੰਨਵਾਦ ਵਿਕਰਮ ਜੀ ਤੁਹਾਡਾ ਗਰਵਸਾ ਤੁਹਾਡਾ ਬਹੁਤ ਧੰਨਵਾਦ ਕਲੇਸਾ ਤੁਹਾਡਾ ਬਹੁਤ ਧੰਨਵਾਦ ਹਰਦੀਪ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ ਕੁੱਲ ਮਿਲਾ ਕੇ ਜਿਹੜੀ ਚਰਚਾ ਹੋਈ ਹੈ ਉਸ ਚਰਚਾ ਦੇ ਵਿਚਾਲੇ ਕੁਝ ਗੱਲਾਂ ਸਾਫ਼ ਹੋਈਆਂ ਪਹਿਲੀ ਵਾਰੀ ਹੈ ਕਿ ਕੁਝ ਮੁਸ਼ਕਲਾਂ ਆਉਣਗੀਆਂ ਪਰ ਅਸੀਂ ਇਹਨਾਂ ਮੁਸ਼ਕਲਾਂ ਦੇ ਵਿਚਾਲੇ ਕੁੜੱਤਨ ਦੇ ਵਿਚਾਲੇ ਉਸ ਸ਼ਾਂਤੀ ਦਾ ਰਾਹ ਲੱਭਦੇ ਪਏ ਹੈ ਕਿ ਜਿਹੜਾ ਦੋਨਾਂ ਮੁਲਕਾਂ ਨੂੰ ਜੋੜੇਗਾ ਕਿਉਂਕਿ ਅਸੀਂ ਉਸ ਲਾਂਘੇ ਦੀ ਭਾਲ ਵਿੱਚ ਹੈ ਕਿ ਜਿਹੜੇ ਦਹਿਸ਼ਤਗਰਦੀ ਦੀਆਂ ਗੱਲਾਂ ਹੁੰਦੀਆਂ ਉਸ ਦਹਿਸ਼ਤਗਰਦੀ ਤੋਂ ਮੁਕਤੀ ਚਾਹੁੰਦੇ ਹਾਂ ਅਸੀਂ ਚਾਹੁੰਦੇ ਹਾਂ ਸਾਂਝੀਵਾਲਤਾ ਦਾ ਫਲਸਫਾ ਜਿਹੜਾ ਬਾਬੇ ਨਾਨਕ ਦਾ ਉਹ ਸਾਰੇ ਜਿਹੜਾ ਵਿਸ਼ਵ ਵਿੱਚ ਫੈਲੇ ਅਤੇ ਸਾਰਿਆਂ ਨੂੰ ਸਮਝ ਆਵੇ ਅਤੇ ਸਿਆਸਤ ਇਹਨਾਂ ਮੁੱਦਿਆਂ 'ਤੇ ਨਹੀਂ ਹੋਣੀ ਚਾਹੀਦੀ ਜਿਹੜੀ ਜੀਓਪੋਲੀਟੀਕਲ ਦੀ ਗੱਲ ਵਿਕਰਮ ਜੀ ਥਰੀ ਕਹਿ ਰਿਹਾ ਉਹ ਟੂਲ ਵਾਂਗੂ ਨਹੀਂ ਵਰਤਣਾ ਚਾਹੀਦਾ ਇਹ ਇੱਕ ਆਸਥਾ ਦੀ ਗੱਲ ਹੈ ਕਿ ਇਹ ਭਾਵਨਾਵਾਂ ਦੀ ਗੱਲ ਹੈ ਕਿ ਆ ਭਾਵਨਾ ਤੱਕ ਸੀਮਤ ਰਹਿਣਾ ਚਾਹੀਦਾ ਹੈਗਾ ਜਿਹੜੇ ਅੜਿੱਕੇ ਪਾਏ ਜਾ ਰਹੇ ਹੈਗੇ ਆ $20 ਦੀ ਫੀਸ 'ਤੇ ਜਾਂ ਹੋਰ ਜਿਹੜੇ ਅੜਿੱਕੇ ਖੜ੍ਹੇ ਕੀਤੇ ਜਾ ਰਹੇ ਹੈਗੇ ਆ ਉਸ ਅੜਿੱਕਿਆਂ ਦੇ ਵਿਚਾਲੇ ਜਿਹੜੀ ਸੰਗਤ ਦੀ ਦੁਰਤਾ ਦੂਰ ਕਰਨ ਦੀ ਜ਼ਰੂਰਤ ਹੈਗੀ ਆ ਉਸ 'ਤੇ ਗੱਲ ਹੋਣੀ ਚਾਹੀਦੀ ਹੈਗੀ ਆ ਬਹੁਤ ਧੰਨਵਾਦ